मेल मिलाए, सहज मिलाए हर मन पाए, पंच मिले सुख पाया। सहज मिलाए हर मन पाए, पंच मिले सुख पाया। साई वास्त परागत होई, जिससे की मन लाया। साई वस्त परागत होई, जिससे भी मन लाया। हम दिन लेख गया मन मानया, कर मंदिर सोहाए। हर दिन मेल पया मन मानया, कर मंदिर सोहाए। पंच शब्द तुम अमन आए, हम कर साथ आए। पंच शब्द तुम अनहद वाजे, हम कर साज में आए। हम कर साज में आए, साजै मेल मिलाए। हम कर साज में आए। बोले सो निहाल। Thank you for everything. No, that's great. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਅਸੀਂ ਹੁਣ ਇੱਥੇ ਸਿੰਘ ਸਾਹਿਬਾ ਗੁਰਦੁਆਰਾ ਸਾਹਿਬ ਅਸੀਂ ਪਹੁੰਚੇ ਹੋਏ ਹਾਂ ਤੇ ਬਾਕੀ ਹੁਣ ਪੰਜਾਬੀ ਰੇਡੀਓ USA ਹੋਣਾ ਦਾ ਬਹੁਤ ਬਹੁਤ ਧੰਨਵਾਦ ਤੇ ਇੱਥੇ ਸਿੰਘ ਸਾਹਿਬਾ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਜੋ ਜੀ ਹੁਣ ਮਨਦੀਪ ਸਿੰਘ ਹੁਣ ਥੋੜ੍ਹੇ ਜਿਹੇ ਆਪਣੇ ਵਿਚਾਰ ਸਾਂਝੇ ਕਰਨਗੇ ਪਏ ਇਸ ਮੁੱਦੇ ਦੇ ਬਾਰੇ, ਇਹਦੀ ਇੰਪੋਰਟੈਂਸ ਕੀ ਆ ਤੇ ਅਸੀਂ ਸਾਨੂੰ ਕਾਹਤੋਂ ਹੁਣ ਇੱਕ ਨਿਸ਼ਾਨ ਸਾਹਿਬ ਥੱਲੇ ਖੜਨਾ ਚਾਹੀਦਾ। ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਹੈ ਜੀ ਇਹ ਬੇਸਿਕਲੀ ਵੀ ਹੁਣ ਟਾਈਮ ਆ ਗਿਆ ਆ, ਜਿਹੜਾ ਜ਼ਖਮ ਜਿਹੜਾ ਹੈ ਸਾਡਾ ਡੂੰਘਾ ਸਾਰਿਆਂ ਦਾ, ਉਹਨੂੰ ਸੂਰਜ ਬਣਾਉਣ ਦੀ ਲੋੜ ਆ। ਅੱਜ ਅਸੀਂ ਕੋਰਨੇਲੀਆ ਗੁਰੂ ਘਰ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਗੱਲਬਾਤ ਵਿਚਾਰ ਸਾਂਝੇ ਇੱਕ ਸਾਰਿਆਂ ਨੇ ਕੀਤੇ। ਇੱਕ ਭੈਣ ਜੀ ਨੇ ਗੱਲ ਕੀਤੀ ਸੀਗੀ, ਉਹ ਦਿੱਲੀ ਦੇ ਵਿੱਚ ਸੀਗੇ ਉਸ ਟਾਈਮ 84 ਦੇ ਵਿੱਚ, ਤੇ ਉਹਨਾਂ ਦੇ ਆਲੇ ਦੁਆਲੇ 2 ਘਰ ਸੀਗੇ ਜਿਹੜੇ ਉਹ ਸਾੜ ਦਿੱਤੇ ਸੀ। ਤੇ ਉਹ ਭੈਣ ਜੀ ਦਾ ਹਸਬੈਂਡ ਸੀ ਜਿਹੜੇ ਸਰਦਾਰ ਸੀਗੇ, ਉਹ 5 ਹਫ਼ਤਿਆਂ ਲਈ ਘਰ ਨਹੀਂ ਆਏ ਤੇ ਉਹ ਦੂਜੀ ਮੰਜ਼ਿਲ ਤੇ ਇੱਕ ਬੰਗਾਲੀ ਫੈਮਿਲੀ ਸੀ, ਉਹਨਾਂ ਨਾਲ ਰਹਿੰਦੇ ਸੀਗੇ। ਤੇ ਇਹ ਗੱਲਾਂ ਇਹ ਨਹੀਂ ਪਤਾ ਨਹੀਂ ਹੁਣ ਕਿੰਨੇ ਚਿਰ ਤੋਂ ਇਕੱਠੀਆਂ ਅੰਦਰ ਰੱਖੀਆਂ ਹੋਣੀਆਂ, ਉਹਨੇ ਹੁਣ ਬਾਹਰ ਕੱਢੀਆਂ ਹੈ ਨਾ। ਇਹ ਮਾਰਚ ਇਹ ਵੀ ਇੱਕ ਚੀਜ਼ ਆ ਵੀ ਤੁਸੀਂ ਜੋ ਵੀ ਤੁਹਾਡਾ ਪਿਛੋਕੜ ਹੈਗਾ, ਤੁਹਾਡਾ ਇਤਿਹਾਸ ਹੈਗਾ, ਤੁਸੀਂ ਆਪਣੇ ਬੱਚੇ ਲੈ ਕੇ ਆਉਂਗੇ, ਇਸ ਮਾਰਚ ਨਾਲ ਜੋੜੋਗੇ, ਉਹਨਾਂ ਨੂੰ ਇੱਦਾਂ ਦੀਆਂ ਗੱਲਾਂ ਪਤਾ ਲੱਗਣੀਆਂ। ਰੋਜ਼ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਨਾਲ ਆਪਾਂ ਸਾਂਝੀਆਂ ਕਰਦੇ ਹਾਂ, ਕਿਉਂਕਿ ਇਹ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ। ਸੋ ਹੁਣ ਅਗਲਾ ਆਪਾਂ ਇੱਥੋਂ ਮੰਡੇਰੇ ਗੁਰਦੁਆਰੇ ਜਾਣਾ ਕੱਲ੍ਹ ਨੂੰ, ਤੇ ਫਿਰ ਮਰਸੈਡ, ਲਿਵਿੰਗਸਟਨ, ਟਾਰਲਕ, ਸੀਰੀਜ਼, ਸਟਾਕਟਨ, ਮੈਂਟੀਕਾ, ਲੋਡਾਈ, ਗਰੋਵ, ਸੈਕਰਮੈਂਟੋ। ਸੋ ਜੋ ਜਿੱਥੇ ਵੀ ਤੁਸੀਂ ਹੈਗੇ ਆ, ਭਾਵੇਂ LA ਆ, ਬੇਰੀਏ ਆ, ਤੁਸੀਂ ਇੱਕ ਅੱਧਾ ਦਿਨ ਕੱਢ ਕੇ ਜ਼ਰੂਰ ਤੁਰੋ ਸਾਡੇ ਨਾਲ। ਭਾਵੇਂ ਇੱਕ ਮੀਲ ਤੁਰਨਾ ਹੋਵੇ, 2 ਮੀਲ, 3 ਮੀਲ, 4 ਮੀਲ, ਜਿੰਨਾ ਵੀ ਮਰਜ਼ੀ ਤੁਹਾਨੂੰ ਚੰਗਾ ਲੱਗਦਾ। ਜੇ ਤੁਸੀਂ ਤੁਰ ਵੀ ਨਹੀਂ ਸਕਦੇ ਤਾਂ ਵੀ ਠੀਕ ਆ, ਸ਼ਾਮੀ ਹੁਣ ਜਿੱਦਾਂ ਦੀਵਾਨ ਲੱਗਣ ਲੱਗੇ ਆ, ਜ਼ਰੂਰ ਆਓ। ਇਹਦੇ ਵਿੱਚ ਵਿਚਾਰ ਵੀ, ਪੰਥਕ ਵਿਚਾਰ ਵੀ ਹੋਊਗੇ, ਇਹਦੇ ਵਿੱਚ ਢਾਡੀ ਜਥੇ ਵੀ ਹੋਣਗੇ, ਕੀਰਤਨ ਵੀ ਆਪਾਂ ਸੁਣੂਗੇ, ਤੇ ਬਹੁਤ ਜ਼ਰੂਰੀ ਕੰਮ ਆ ਇਹ। ਕਿਉਂਕਿ ਜੀ ਜੇ ਹੁਣ ਜਿਹੜਾ ਭਾਰ ਪੈ ਰਿਹਾ ਸਾਡੇ ਤੇ ਕੈਨੇਡਾ ਦੇ ਵਿੱਚ, ਆਪਣੇ ਭੈਣ ਭਰਾਵਾਂ ਤੇ, ਤੁਹਾਨੂੰ ਪਤਾ ਹੀ ਆ ਕੀ ਹੋ ਰਿਹਾ ਆ। ਇੱਥੇ ਅਮਰੀਕਾ ਦੇ ਵਿੱਚ ਵੀ ਹੁਣ ਉਹ ਯਾਦਵ ਬੰਦਾ, ਉਹਨੀ ਅਮਰੀਕਾ ਗਵਰਨਮੈਂਟ ਨੇ ਉਹਦਾ ਅਰੈਸਟ ਦਾ ਵਾਰੰਟ ਕੱਢ ਦਿੱਤਾ ਆ। ਸੋ ਉਹ ਹਮਲਾ ਤੁਹਾਡੇ ਘਰ ਤੱਕ ਪਹੁੰਚ ਗਿਆ ਆ। ਇਹ ਹੁਣ ਤੁਸੀਂ ਇਹ ਨਾ ਸੋਚੋ ਵੀ ਅਸੀਂ ਘਰ ਬਹਿ ਕੇ ਹੀ ਕੁਝ ਕਹੀਏ ਨਾ, ਜਾਂ ਕਿੱਦਾਂ ਵੀ ਹੈਗਾ ਹੈ ਨਾ। ਸੰਤਾਂ ਨੇ ਕਿਹਾ ਸੀ, ਭਾਈ ਤਾਰੂ ਸਿੰਘ ਨੇ ਕੋਈ ਹਥਿਆਰ ਨਹੀਂ ਚੱਕਿਆ ਸੀ, ਉਹਨੇ ਸਿਰਫ ਪ੍ਰਸ਼ਾਦੇ
ਵੰਡੇ ਸੀਗੇ ਸਿੰਘਾਂ ਨੂੰ, ਤੇ ਫਿਰ ਵੀ ਉਹਨਾਂ ਦੀ ਖੋਪੜੀ ਉਹ ਨਹੀਂ ਲਵਾਈ ਸੀਗੀ, ਕਿਉਂਕਿ ਉਹ ਹਮਲਾ ਇਕੱਲੇ ਸਿੱਖ ਤੇ ਹੋਣਾ ਆ। ਜੇ ਅੱਜ ਨਹੀਂ ਤਾਂ ਕੱਲ ਨੂੰ ਜ਼ਰੂਰ ਹੋਊਗਾ। ਸੋ ਜੇ ਅੱਜ ਤੁਸੀਂ ਨਾ ਖੜੇ, ਕੱਲ ਨੂੰ ਤੁਹਾਡੇ ਲਈ ਖੜੇ ਹੋਣ ਲੱਗਾ ਕੋਈ ਨਹੀਂ ਹੋਣਾ। ਸੋ ਇਹ ਹੁਣ ਸਮਾਂ ਆ ਗਿਆ ਆ ਜੀ, ਮਾਰਚ ਨਾਲ ਜੁੜੋ। ਨਵੰਬਰ 1 ਨੂੰ ਬਹੁਤ ਵੱਡਾ ਸਾਨੂੰ ਇੱਕ ਇਕੱਠ ਚਾਹੀਦਾ ਸੈਕਰਾਮੈਂਟੋ, ਉੱਥੇ ਕੈਪੀਟਲ ਦੇ ਮੂਹਰੇ। ਨਵੰਬਰ 1 ਸ਼ੁੱਕਰਵਾਰ ਆ, ਨਗਰ ਕੀਰਤਨ ਯੂਬਾ ਸਿਟੀ ਤੋਂ ਪਹਿਲਾਂ ਜਿਹੜਾ ਉਦੋਂ ਨੂੰ 10 ਵਜੇ 9:30 ਵਜੇ ਸਵੇਰ ਨੂੰ ਵੈਸਟ ਸੈਕਰਾਮੈਂਟੋ ਗੁਰਦੁਆਰੇ ਪਹੁੰਚ ਜਾਇਓ, ਤੇ ਉੱਥੋਂ 3 ਮੀਲ ਦੀ ਬਾਟ ਕੈਪੀਟਲ ਤੱਕ ਆਪਾਂ ਤੁਰ ਕੇ ਜਾਣਾ ਆ। ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਸਾਡੀ ਟੀਮ ਇੱਥੇ ਹੁਣ ਪਹੁੰਚ ਚੁੱਕੀ ਹੈ, ਸੰਗਤਾਂ ਪਹੁੰਚ ਗਈਆਂ ਇੱਥੇ ਸਿੰਘ ਸਭਾ ਗੁਰਦੁਆਰਾ ਫਰੈਜ਼ਨੋ ਸਿੱਖ ਇੰਸਟੀਚਿਊਟ। ਅਸੀਂ 1 ਅਕਤੂਬਰ 9 ਤੋਂ ਸ਼ੁਰੂ ਕੀਤਾ ਹੋਇਆ ਸੀਗਾ ਉਪਰਾਲਾ ਬੇਕਰਸਫੀਲਡ ਤੋਂ, ਤੇ ਹੁਣ ਅਸੀਂ ਤੁਰ ਕੇ ਜਾਣਾ ਜੀ ਪੈਦਲ ਮਾਰਚ ਆਪਣਾ ਸੈਕਰਾਮੈਂਟੋ ਸਟੇਟ ਕੈਪੀਟਲ ਨੂੰ। ਤੇ ਬਾਕੀ ਆਪਣੇ ਹੁਣ 40ਵਾਂ ਸਾਲ ਹੋਇਆ 1984 ਦਾ ਜੈਨੋਸਾਈਡ ਦਾ, ਸ਼ਹੀਦ ਸਿੰਘਾਂ ਤੇ ਸਿੰਘਣੀਆਂ ਦੇ ਯਾਦ ਵਿੱਚ ਅਸੀਂ ਮਾਰਚ ਕੱਢ ਰਹੇ ਹਾਂ। ਬਾਕੀ ਜੀ ਆਪਣੇ ਹੁਣ ਨੈਣਦੀਪ ਸਿੰਘ ਜੀ ਥੋੜ੍ਹਾ ਜਿਹਾ ਐਕਸਪਲੇਨ ਕਰੂਗਾ ਆਪਣੇ ਗੋਲਸ ਕੀ ਨੇ ਇਸ ਮੁੱਦੇ ਦੇ। ਹਾਂ ਜੀ, ਇਸ ਮੋਰਚੇ ਦੇ 3 ਤੁਸੀਂ ਕਹਿ ਸਕਦੇ ਐਕਸਟਰਨਲ ਉਦੇਸ਼ਾਂ ਹੈਗੇ ਹੈ ਤੇ 2 ਇੰਟਰਨਲ। ਜਿਹੜੀ ਸਾਡੀ 2 ਇੰਟਰਨਲਸ ਹੈ ਕਿ ਜਿਹੜੀ ਸਾਨੂੰ ਕਈ ਵਾਰੀ ਪਤਾ ਕਿ ਸੰਸ ਦੇ ਆਪਸ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਵੀ ਆਪਸ ਦੇ ਵਿੱਚ ਅਸੀਂ ਉਹ ਜਿਹੜੀ ਝਗੜੇ ਅਸੀਂ ਉਹ ਕਾਈਂਡ ਆਫ ਥੋੜ੍ਹੇ ਮਿਟਾਉਣਾ ਆ। ਤੇ ਜਿਹੜੀ ਇੱਕ ਗੁਰੂ ਗ੍ਰੰਥ ਸਾਹਿਬ, ਇੱਕ ਖਾਲਸਾ ਪੰਥ ਤੇ ਇੱਕ ਨਿਸ਼ਾਨ ਸਾਹਿਬ, ਤੇ ਅਸੀਂ ਕਹਿ ਰਹੇ ਕਿ ਸਾਰੇ ਉਹਦੇ ਨਾਲ ਜੁੜਿਓ। ਇਹ ਮੋਰਚਾ ਸਿਰਫ ਜਕਾਰੇ ਮੂਵਮੈਂਟ ਤੇ ਨਹੀਂ ਹੈ, ਇਹ ਪੂਰੀ ਸਿੱਖ ਪੰਥ ਦੇ ਲਈ ਹੈ। ਸਾਡੀ ਸੇਵਾ ਸਿਰਫ ਲੋਜਿਸਟਿਕਸ ਕਰਨ ਦੀ, ਪਰ ਇਹ ਐਕਚੁਅਲੀ ਮੋਰਚਾ ਸਾਰੀ ਕੌਮ ਦੀ ਹੈ। ਤੇ ਜਿਹੜੀ ਸਾਡੀ 3 ਜਿਹੜੇ ਬਾਹਰਲੇ ਜਿਹੜੇ ਉਦੇਸ਼ਾਂ ਉਹ ਹੈਗੀਆਂ, ਇੱਕ ਤਾਂ ਸ਼ਾਇਦ ਜਿਹੜੀ ਪਿਛਲੇ ਸਾਲ ਡਾਕਟਰ ਜਸਮੀਤ ਕੌਰ ਬੈਂਸ ਉਹਨਾਂ ਨੇ ਪਾਸ ਕੀਤਾ ਸੀ ਕੈਲੀਫੋਰਨੀਆ ਲੈਜਿਸਲੇਟਿਵ ਦੇ ਵਿੱਚ, ਜਿਹੜੀ ਨਸਲ ਖੁਸ਼ੀ ਜਿਹੜੀ 84 ਦੇ ਵਿੱਚ ਹੋਇਆ, ਉਹਨੇ ਪਾਸ ਕੀਤਾ ਸੀ ਇੱਕ ਰੈਕਗਨੀਸ਼ਨ ਰੈਜ਼ੋਲੂਸ਼ਨ। ਤੇ ਅਸੀਂ ਹੁਣ ਚਾਹੁੰਦੇ ਨੇ ਕਿ ਉਹ ਹੁਣ ਕਾਂਗਰਸ ਲੈਵਲ, ਫੈਡਰਲ ਲੈਵਲ ਤੇ ਵੀ ਪਾਸ ਹੋ ਜਾਣ। ਦੂਜੀ ਜਿਹੜੀ ਸਾਡੀ ਗੋਲ ਹੈ ਕਿ ਜਿਹੜੇ ਟ੍ਰਾਂਸਨੈਸ਼ਨਲ ਰਿਪਰੈਸ਼ਨ, ਹੁਣ ਸਾਡੀ ਮਤਲਬ ਬੜੀ ਸਾਰੀ ਖਬਰਾਂ ਆ ਰਹੇ ਨੇ ਮਤਲਬ ਕੈਨੇਡਾ ਤੋਂ ਵੀ, ਇੱਥੇ ਕੈਲੀਫੋਰਨੀਆ ਲੋਕਲ ਤੋਂ ਵੀ। ਸੋ ਸਾਨੂੰ ਚਾਹੀਦਾ ਹੈ ਇੱਕ ਟ੍ਰਾਂਸਨੈਸ਼ਨਲ ਰਿਪਰੈਸ਼ਨ ਬਿੱਲ, ਦੋਨੋਂ ਲੋਕਲ ਲੈਵਲ ਤੇ, ਸਟੇਟ ਲੈਵਲ ਤੇ ਫੈਡਰਲ ਲੈਵਲ ਤੇ। ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਇਹੀ ਮਤਲਬ ਹੈ ਕਿ ਕੋਈ ਬਾਹਰਲੀ ਜਿਹੜੀ ਕੋਈ ਬਾਹਰਲਾ ਮੁਲਕ, ਬਾਹਰਲੀ ਗਵਰਨਮੈਂਟ ਇੱਥੇ ਇਸ ਦੇਸ਼ ਦੇ ਵਿੱਚ ਆ ਕੇ, ਅਮਰੀਕਾ ਦੇ ਵਿੱਚ ਆ ਕੇ ਕੋਈ ਮਾਈਨੋਰਿਟੀਜ਼ ਕਿਸੇ ਨੂੰ ਆ ਕੇ ਫਿਰ ਦੱਬ ਨਹੀਂ ਸਕਦੇ। ਇਹਦਾ ਮਤਲਬ ਹੈ ਟ੍ਰਾਂਸਨੈਸ਼ਨਲ ਰਿਪਰੈਸ਼ਨ। ਬਿਲਕੁਲ। ਤੇ ਸਾਨੂੰ ਖਬਰਾਂ ਬਹੁਤ ਆ ਰਹੇ ਨੇ ਕਿ ਰਸ਼ੀਆ, ਚੀਨ, ਈਰਾਨ ਤੇ ਆਫ ਕੋਰਸ ਹਿੰਦੁਸਤਾਨ ਮਤਲਬ ਇੰਡੀਆ, ਭਾਰਤ ਸਰਕਾਰ ਇੱਥੇ ਬਹੁਤ ਜ਼ਿਆਦਾ ਮਤਲਬ ਲੋਕਾਂ ਨੂੰ ਇੰਟੀਮੀਡੇਸ਼ਨ, ਕਈ ਗੈਂਗਸ ਦੇ ਥਰੂ, ਕਈ ਹੋਰ ਚੀਜ਼ਾਂ ਦੇ ਵਿੱਚ ਮਤਲਬ ਉਹਦੇ ਵਿੱਚ ਵੀ ਆ ਜਾਂਦੀ ਹੈ। ਤੇ ਜਿਹੜੀ ਸਾਡੀ ਤੀਜਾ ਗੋਲ ਇਹ ਹੈ ਕਿ ਅਸੀਂ ਸਾਂਝ ਬਣਾਈਏ, ਆਪਾਂ ਮਤਲਬ ਕਮਿਊਨਿਟੀ ਬਣਾ ਲਈਏ, ਅਸੀਂ ਆਪਣੀ ਹਿਊਮਨ ਰਾਈਟਸ, ਇਨਸਾਫ, ਨਿਆਂ ਬਾਰੇ ਅਸੀਂ ਆਪਣੀ ਗੱਲਬਾਤ ਕਰੀਏ ਬਾਹਰਲੀ ਲੋਕਾਂ ਦੇ ਨਾਲ, ਤੇ ਉਹ ਵੀ ਸਾਨੂੰ ਆ ਕੇ ਦੱਸ ਸਕਦੇ ਕਿ ਉਹਨਾਂ ਦੀ ਕੌਮਾਂ ਦੇ ਕੀ ਕੁਛ ਕਹਾਣੀ। ਅੱਜ ਰਾਤ ਸਾਡੇ ਇੱਕ ਪੈਲਸਟੀਨੀਅਨ ਮੈਂਬਰ ਉਹ ਵੀ ਸਾਡੇ ਨਾਲ ਹੀ ਹੈ, ਤੇ ਇੱਕ ਮੈਕਸੀਕਨ ਇੰਡੀਜੀਨਸ ਕਮਿਊਨਿਟੀ ਤੋਂ ਵੀ ਇੱਕ ਮੈਂਬਰ ਹੈਗਾ ਹੈ, ਉਹ ਵੀ ਇੱਥੇ ਗੁਰੂ ਘਰ ਦੇ ਆ ਕੇ ਸਾਨੂੰ ਦੱਸਣਗੇ ਉਹਨਾਂ ਦੀ ਕਹਾਣੀ, ਤੇ ਸਾਨੂੰ ਵੀ ਸੁਣਨਗੇ। ਬਾਕੀ ਜੀ ਹੁਣ ਆਪਣੇ ਇੱਥੇ ਜਿਹੜੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਭਾ ਫਰੈਜ਼ਨੋ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਪੰਜਾਬੀ ਰੇਡੀਓ USA ਦਾ ਬਹੁਤ ਬਹੁਤ ਧੰਨਵਾਦ। ਬਾਕੀ ਹੁਣ ਜਿੰਨੇ ਵੀ ਸਾਡੇ ਗੁਰਦੁਆਰੇ ਹੁਣ ਰਸਤੇ 'ਚ ਜਿਹੜੇ ਆਉਣੇ ਆ, ਅਸੀਂ ਸੈਕਰਾਮੈਂਟੋ ਅਸੀਂ ਨਵੰਬਰ 1 ਤਰੀਕ ਨੂੰ ਉੱਥੇ ਅਸੀਂ ਪਹੁੰਚਣਾ ਕੈਪੀਟਲ ਬਿਲਡਿੰਗ ਤੇ, ਤੁਸੀਂ ਜ਼ਰੂਰ ਪਹੁੰਚਿਓ। ਲਾਸਟ ਡੇ ਸਾਡਾ ਉਹ ਫਰਾਈਡੇ ਪੈਂਦਾ ਹੈ ਨਗਰ ਕੀਰਤਨ ਤੋਂ ਪਹਿਲਾਂ, ਤੇ ਉੱਥੇ ਤੁਸੀਂ ਵੈਸਟ ਸੈਕਰਾਮੈਂਟੋ ਗੁਰਦੁਆਰੇ ਪਹੁੰਚਣਾ ਹੈ 10 ਵਜੇ, ਤੇ 10 ਵਜੇ ਤੋਂ ਲੈ ਕੇ ਫਿਰ ਅਸੀਂ 30 ਮੀਲ ਦੀ ਵਾਕ ਅਸੀਂ ਤੁਰ ਕੇ ਜਾਣਾ ਜੀ ਕੈਪੀਟਲ ਬਿਲਡਿੰਗ। ਫਿਰ ਸਾਡੇ ਉੱਥੇ ਬਹੁਤ ਅਸੀਂ ਬੁਲਾਰੇ ਸੱਦੇ ਹੋਏ ਆ, ਉੱਥੇ ਆਪਣੇ ਸਰੂਪ ਸਿੰਘ ਕੜਿਆਣਾ ਉਹਨਾਂ ਨੂੰ ਵੀ ਬੁੱਕ ਕੀਤਾ ਹੋਇਆ, ਮਹਿਲ ਸਿੰਘ ਚੰਡੀਗੜ੍ਹ ਵਾਲਿਆਂ ਨੂੰ ਵੀ ਬੁੱਕ ਕੀਤਾ ਹੋਇਆ। ਜ਼ਰੂਰ ਆਪਣੀ ਫੈਮਿਲੀ ਪਰਿਵਾਰਾਂ ਨੂੰ ਲੈ ਕੇ ਆਓ। ਬਾਕੀ ਗੁਰਦੁਆਰਿਆਂ ਨੂੰ ਵੀ ਬੇਨਤੀ ਆ ਜੀ, ਬਾਕੀ ਸੰਗਤਾਂ ਨੂੰ ਵੀ ਬੇਨਤੀ ਆ, ਜਿਹੜੀ ਕੈਲੀਫੋਰਨੀਆ ਦੀਆਂ ਸੰਗਤਾਂ ਆ, ਤੇ ਤੁਸੀਂ ਜ਼ਰੂਰ ਆ ਕੇ ਸਾਨੂੰ ਇਸ ਮਾਰਚ ਵਿੱਚ ਸਪੋਰਟ ਕਰੋ, ਤੇ ਆਪਣੀ ਜਿਹੜੀ ਸਿੱਖੀ ਆ ਤੁਸੀਂ ਸੰਭਾਲੋ। ਤੇ ਬਾਕੀ ਜੀ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਫਰੈਜ਼ਨੋ ਦੀ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸੈਂਕੜੇ ਤਾਦਾਦ ਦੇ ਵਿੱਚ ਅੱਜ ਗੁਰੂ ਘਰ ਸਿੰਘ ਸਭਾ ਪਹੁੰਚੇ ਆ। ਤਾਂ ਜਿੰਨੀਆਂ ਵੀ ਸੰਗਤਾਂ ਸਾਨੂੰ ਦੇਖ ਰਹੀਆਂ, ਹੁਣ ਤੁਹਾਨੂੰ ਅਸੀਂ ਆਹੀ ਬੇਨਤੀ ਕਰਦੇ ਹਾਂ, ਜਿੱਥੇ ਜਿੱਥੇ ਜਕਾਰਾ ਮੂਵਮੈਂਟ ਤਾਂ ਸਾਰੇ ਗੁਰੂ ਘਰ ਆਪਣੀਆਂ ਜਥੇਬੰਦੀਆਂ ਦਾ 1984 ਦੇ ਸ਼ਹੀਦਾਂ ਲਈ, ਹਿਊਮਨ ਰਾਈਟਸ ਲਈ ਮਾਰਚ ਕੱਢਿਆ ਜਾ ਰਿਹਾ। ਨਵੰਬਰ 1 ਨੂੰ ਆਹ ਸੈਕਰਾਮੈਂਟੋ ਵਿੱਚ ਇਹਨੇ ਆਪਣਾ ਕਨਕਲੂਸ਼ਨ ਕਰਨਾ ਅਸੀਂ ਆਪਣੀ ਸਟੇਟ ਕੈਪੀਟਲ ਬਿਲਡਿੰਗ ਦੇ ਬਾਹਰ।
ਜਿਹਦੇ ਵਿੱਚ ਟ੍ਰਾਂਸਨੈਸ਼ਨਲ ਰਿਪਰੈਸ਼ਨ ਨੂੰ ਵੀ ਅਸੀਂ ਜਿਹੜਾ ਬਿੱਲ ਹੈਗਾ ਉਹਦੇ ਬਾਰੇ ਗੱਲ ਕਰਨੀ ਹੈ ਕਿ ਉਹਨੂੰ ਪਾਸ ਕਰਾਉਣਾ ਹੈਗਾ। ਤਾਂ ਬਾਕੀ ਜੋ ਆਪਾਂ ਨੂੰ ਕਮਿਊਨਿਟੀ ਨੂੰ ਦਿੱਕਤਾਂ ਆ ਰਹੀਆਂ ਉਹਦੀ ਵੀ ਆਪਾਂ ਗੱਲਬਾਤ ਕਰਨੀ ਆ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਪਹੁੰਚੋ ਤਾਂ ਅੱਜ ਜੋ ਰੌਣਕਾਂ ਦੇਖ ਕੇ ਫਰੈਜ਼ਨੋ ਦੇ ਵਿੱਚ ਸਿੰਘ ਸਭਾ ਗੁਰੂ ਘਰ ਸਿੱਖ ਇੰਸਟੀਚਿਊਟ ਫਰੈਜ਼ਨੋ ਜੋ ਕਿ 99 ਤੇ ਸ਼ੌ ਤੇ ਆ ਬਹੁਤ ਦਿਲ ਬੱਗ-ਬੱਗ ਹੋਇਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਸਾਡੇ ਮੀਡੀਆ ਪਾਰਟਨਰਸ ਪੰਜਾਬੀ ਰੇਡੀਓ US ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜੋ ਕਿ ਇਸ ਪ੍ਰੋਗਰਾਮ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਆ। ਤਾਂ ਇੱਦਾਂ ਹੀ ਹੋਰ ਵੀ ਸਾਰੇ ਮੀਡੀਆ ਨੂੰ ਅਸੀਂ ਬੇਨਤੀ ਕਰਦੇ ਹਾਂ ਇੱਦਾਂ ਹੀ ਸਾਡਾ ਸਹਿਯੋਗ ਦਿਓ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਇੰਸਟੀਟਿਊਸ਼ਨ ਆਫ ਫਰੈਜ਼ਨੋ ਸਿੰਘ ਸਭਾ ਗੁਰੂ ਘਰ ਜੀ ਪਹੁੰਚੇ ਹੋਏ ਆ 99 ਤਸ਼ੌ ਦੇ ਉੱਤੇ ਜੋ ਕਿ jakara.org/984 ਮਾਰਚ ਜੋ ਚੱਲ ਰਿਹਾ ਹੈਗਾ ਜੋ ਬੇਕਰਸਫੀਲਡ ਤੋਂ ਸ਼ੁਰੂ ਹੋਇਆ ਜੋ ਕਿ ਸੈਕਰਾਮੈਂਟੋ ਤੱਕ ਜਾਊਗਾ। ਸਾਡੇ ਨਾਲ ਸਾਡੇ ਸੈਂਟ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਟਰਸਟੀ ਨਬੇਲ ਜੋ ਕਿ ਸਾਡੇ ਮਾਣਯੋਗ ਮੁਸਲਿਮ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਆ। ਸਾਡੀ ਮੁਸਲਿਮ ਕਮਿਊਨਿਟੀ ਤੋਂ ਆ ਫਰੈਜ਼ਨੋ ਸਿਟੀ ਹਾਲ ਦੇ ਵਿੱਚ ਕੰਮ ਵੀ ਕਰਦੇ ਆ। ਨਬੇਲ ਵੀ ਰੀਅਲੀ ਵਾਂਟ ਟੂ ਥੈਂਕ ਯੂ as a trustee of St. Eunice School District, you are making you're making a positive impact, and we really appreciate you joining us today for the Human Rights March that is happening, sponsored by the Sikh community, Jakara, and Sikh organizations from Bakersfield through Modesto. This is for humanity. What do you have to say about that? Yeah, well, thank you. So, like both of our communities we have a very strong sense of justice and morality. We both, have no stranger to genocide. That's where our families come from. Yes. But we have, thrived, in spite of that. And this march that's going on from Kern County to Sacramento is about making our voices heard, standing against transnational oppression, but also acknowledging the lives and family members and homes that were lost in the 1984 genocide, the Gadugada. Yes. So it's really important that those in Sacramento and the elected officials know the intricacies of and the history of what happened, and so that we can say never again for the Sikh community and for anyone who is a survivor of genocide. Well, Nabil, we really appreciate you for joining us. Thank you, sir. Of course, thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਨਾਲ ਖੜਾ ਜੀ ਬਲਦੀਪ ਸਿੰਘ ਇੱਥੇ ਫਰੈਜ਼ਨੋ ਦਾ ਆਪਣਾ ਹੈਗਾ ਨੌਜਵਾਨ ਜੀ ਦੋ ਕਫੇ ਆਪਣੇ ਵਿਚਾਰ ਸਾਂਝੇ ਕਰੂਗਾ ਜੀ ਇੰਗਲਿਸ਼ ਵਿੱਚ। ਹਾਂਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। So this protest, not the protest, this march is basically about 1984. It's the 40-year anniversary. It started in Bakersfield, and we're taking this all the way to Sacramento, to the capital. And it's basically to help the Punjabis because India is starting to come to America and starting to take over, but we need a demand for our rights. We need younger people to pop out, and we are stopping by Madeira and multiple other gurdwaras on the way. If you would like to walk, that would be you guys are more than welcome to walk. If not, please have you and your families come out and support. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹੁਣ ਪਹੁੰਚੇ ਹੋਏ ਆ ਇੱਥੇ ਸਿੰਘ ਸਭਾ ਗੁਰਦੁਆਰਾ ਫਰੈਜ਼ਨੋ। ਹੁਣ ਆ ਜਾਓ ਜੀ ਨੌਜਵਾਨਾਂ ਨਾਲ ਥੋੜੀ ਜਿਹੀ ਗੱਲਬਾਤ ਕਰੀਏ, ਦੇਖੀਏ ਵੀ ਇਹਨਾਂ ਦੇ ਕੀ ਵਿਚਾਰ ਆ ਜੀ ਇਸ ਮਾਰਚ ਇਸ ਮੁੱਦੇ ਦੇ ਬਾਰੇ। ਜਸਮੀਤ ਸਿੰਘ ਤੇ ਰੋਮਨ ਸਿੰਘ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Everyone, please come out, and we're going to go to the Capitol. Starting from Bakersfield to Fresno is already a big journey. Think about it. If this march could reach Sacramento, what else can the punks do? It would be great if anybody could come through. We're going to start from West Sacramento and go to the Capitol, and there's going to be a big program there. November 1st. November 1st. ਵਾਹਿਗੁਰੂ। The Fearless for Justice March. ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਰੀ ਸੰਗਤ ਅੱਜ ਸ਼ਾਮ ਨੂੰ ਇੱਥੇ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤੇ ਅਸੀਂ ਉਹਦੇ ਬਾਰੇ ਚਰਚਾ ਵੀ ਕਰਾਂਗੇ, ਗੱਲਬਾਤ ਵੀ ਕਰਾਂਗੇ ਤੇ ਡਾਇਲੋਗ ਵੀ ਕਰਾਂਗੇ। ਜਿਹੜੀ ਸਾਡੀ ਪਹਿਲਾ ਸਪੀਕਰ ਹੈ ਉਹ ਹੈਗਾ ਮਨਦੀਪ ਸਿੰਘ। ਮਨਦੀਪ ਸਿੰਘ ਜੀ ਤੁਸੀਂ ਆ ਕੇ ਥੋੜ੍ਹੇ ਚਿਰ ਲਈ ਸਾਡੀ ਸੰਗਤ ਨਾਲ ਵਿਚਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਜੀ ਦੋ ਕੁ ਸ਼ਬਦ ਹੀ ਬੋਲਣੇ ਆ ਇੱਥੇ। ਮੈਂ ਆਪਣੇ ਗੁਰੂ ਸਾਹਿਬ ਨੇ ਹਾਜ਼ਰੀ ਲਾਈ ਉਹ ਆ ਸੇਵਾਦਾਰ ਸੈਕਰਾਮੈਂਟੋ ਜਕਾਰਾ ਮੂਵਮੈਂਟ ਲਈ, ਅਤੇ ਇਹ ਇੱਕ ਮਾਰਚ ਜਿਹਦੇ ਵਿੱਚ ਤੁਸੀਂ ਅੱਜ ਹਿੱਸਾ ਪਾ ਰਹੇ ਆ, ਇਹ ਇੱਕ ਬਹੁਤ ਇਤਿਹਾਸਿਕ ਮੁੱਦਾ ਆ। 40 ਸਾਲ ਹੋ ਚੱਲੇ ਆ ਜਿਹੜੇ ਕਈਆਂ ਦੇ ਇੱਥੇ ਡੂੰਘੇ ਨੇੜੇ ਹੋ ਕੇ ਅਸੀਂ ਦੇਖੇ ਆ ਟਾਈਮ। ਉਹ ਤੁਹਾਡੇ ਸਾਰਿਆਂ ਦੇ ਵਿੱਚ ਇੱਥੇ ਬੈਠੇ ਤੁਸੀਂ ਆਪ ਵੀ ਪਿੰਡ ਦੇ ਕਈਆਂ ਨੇ ਹਟਾਏ ਹੋਣੇ ਆ, ਕਈਆਂ ਦੇ ਪਰਿਵਾਰਾਂ ਨੇ। ਅਸੀਂ ਕੁਰੇਲੀਆ ਗੁਰੂ ਘਰ ਸ਼ੁਰੂ ਕਰਨ ਤੋਂ ਪਹਿਲਾਂ
ਦੋ ਕੁ ਗੱਲਾਂ ਸਾਂਝੀਆਂ ਕੀਤੀਆਂ ਸੀ ਇੱਕ ਦੂਜੇ ਨਾਲ। ਸਾਰਿਆਂ ਨੇ ਪੁੱਛਿਆ ਸੀ ਤੁਸੀਂ ਕਿਉਂ ਆਏ ਸੀ ਇੱਥੇ, ਤੇ ਉੱਥੇ ਇੱਕ ਸ਼ਬਦ ਕਈਆਂ ਨੇ ਵਰਤਿਆ ਸੀਗਾ ਬਈ ਇਹ ਇੱਕ ਜ਼ਖਮ ਆ ਜਿਹੜਾ ਅਸੀਂ ਬੰਦ ਰੱਖਿਆ ਸੀ ਬਹੁਤ ਸਮੇਂ ਤੋਂ, ਤੇ ਹੁਣ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹ ਜ਼ਖਮ ਇੱਕ ਖੋਲ੍ਹਣ ਲੱਗ ਪਈਆਂ ਆ। ਪਰ ਇੱਕ ਗੱਲ ਜ਼ਰੂਰੀ ਆ ਵੀ ਇਹ ਜਿਹੜਾ ਜ਼ਖਮ ਆ ਇਹਨੂੰ ਸੂਰਜ ਬਣਾਉਣ ਦੀ ਲੋੜ ਆ। ਇਹ ਜ਼ਖਮ ਕੋਈ ਉਦਾਸੀ ਗੱਲ ਨਹੀਂ ਹੈਗੀ, ਇਹਦੇ ਵਿੱਚੋਂ ਐਕਚੁਅਲੀ ਸਾਨੂੰ ਉਤਸ਼ਾਹ ਮਿਲਣਾ ਚਾਹੀਦਾ ਆ। ਸਾਡੇ ਸ਼ਹੀਦਾਂ ਨੇ ਜਿਹੜੇ ਸਾਨੂੰ ਰਾਹ ਦਿੱਤੇ ਆ, ਜਿਹੜੇ ਸਾਨੂੰ ਗੁਰੂ ਸਾਹਿਬ ਦੇ ਸਿਧਾਂਤ ਦਿੱਤੇ ਆ, ਇੱਥੇ ਸਾਨੂੰ ਇੱਕ ਬਲੂਪ੍ਰਿੰਟ ਦਿਖਾਇਆ ਆ। ਜੂਨ ਦੇ ਬਾਅਦ ਵਿੱਚੋਂ ਸਮੇਂ ਦੇ ਵਿੱਚ ਵੀ 90 ਦੇ ਵਿੱਚ ਅੱਜ ਤੱਕ ਵੀ ਉੱਥੇ ਜਿਹੜੇ ਸਾਡੇ ਸ਼ਹੀਦ ਹੋ ਰਹੇ ਆ, ਉੱਥੇ ਤੱਕ ਨਹੀਂ ਸਿਰਫ ਇਕੱਲੇ ਇੱਥੇ ਇੰਗਲੈਂਡ ਕੈਨੇਡਾ ਦੇ ਵਿੱਚ ਵੀ, ਤੇ ਅਮਰੀਕਾ ਦਾ ਟਾਈਮ ਵੀ ਆਉਣਾ ਇੱਕ ਹੁਣ ਜਦੋਂ ਸਾਨੂੰ ਸਾਰਿਆਂ ਨੂੰ ਤਕੜੇ ਹੋਣ ਦੀ ਲੋੜ ਆ। ਸੋ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਮੰਗਦਾ ਤੁਹਾਡੇ ਸਾਰਿਆਂ ਦੇ, ਤੁਸੀਂ ਹੁਣ ਜਦੋਂ ਖੜੇ ਹੋਣਾ ਆ ਇੱਥੋਂ ਜਾਣਾ ਆ, ਇੱਕ ਅਰਦਾਸ ਕਰਕੇ ਜ਼ਰੂਰ ਜਾਇਓ ਵੀ ਗੁਰੂ ਸਾਹਿਬ ਜੀਓ ਸਾਨੂੰ ਗੁਰਸਿੱਖੀ ਦਾ ਜੀਵਨ ਬਖਸ਼ਿਓ, ਸਾਨੂੰ ਬਾਣੀ ਦੇ ਨਾਲ ਜੋੜਿਓ, ਤੇ ਸਾਨੂੰ ਸਾਡੇ ਸ਼ਹੀਦਾਂ ਨੇ ਜਿਹੜੇ ਰਾਹ ਦਿਖਾਏ ਆ ਉਹ ਰਾਹਾਂ ਤੇ ਤੁਰਨ ਦਾ ਬਲ ਬਖਸ਼ੋ, ਸੋ ਅਸੀਂ ਵੀ ਉਹਨਾਂ ਦੇ ਲਾਇਕ ਹੋਈਏ। ਸੋ ਇੰਨੀਆਂ ਕਿ ਬੇਨਤੀਆਂ ਜੀ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। Next, I'm going to invite ਸਾਡੀ local media talent ਗੁਰਦੀਪ ਸਿੰਘ ਸ਼ੇਰਗਿੱਲ। He's meeting ਸਾਡੇ ਕਾਂਗਰਸਮੈਨ ਜਿਮ ਕਾਸਟਾ। ਪਰ ਜੇ ਗੁਰਦੀਪ ਸਿੰਘ ਤੁਸੀਂ ਆ ਕੇ ਥੋੜ੍ਹੇ ਵਿਚਾਰ ਸਾਂਝੇ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਤਾਂ ਮੈਨੂੰ ਆਪਣੇ ਬਜ਼ੁਰਗਾਂ ਦੀ ਗੱਲ ਹਮੇਸ਼ਾ ਚੇਤੇ ਰਹਿੰਦੀ ਆ। ਮੈਂ ਨਾ ਮੇਰੇ ਦਿਮਾਗ ਦੇ ਵਿੱਚ ਭਰੀ ਹੋਈ ਆ ਗੱਲ, ਕਦੇ ਜਾਣੀ ਨਹੀਂ। ਉਹ ਕਹਿੰਦੇ ਹੁੰਦੇ ਸੀ, ਕਿਉਂਕਿ ਅਸੀਂ ਨਿੱਕੇ ਨਿੱਕੇ ਪਿੰਡਾਂ 'ਚੋਂ, ਮੈਂ ਨਿੱਕੇ ਜਿਹੇ ਪਿੰਡ 'ਚ ਪਲਿਆ ਆ, ਨਿੱਕੇ ਨਿੱਕੇ ਪਿੰਡਾਂ 'ਚੋਂ ਅਸੀਂ ਆਏ ਆ। ਸਾਡੇ ਬਜ਼ੁਰਗ ਕਹਿੰਦੇ ਸੀ ਕਿ ਜਦੋਂ ਫਤਿਹ ਬੁਲਾਉਣੀ ਆ ਨਾ ਗੱਜ ਕੇ ਬੁਲਾਉਣੀ ਚਾਹੀਦੀ ਆ। ਬੇਸ਼ੱਕ ਤੁਸੀਂ 2 ਜਾਣੇ ਜਾਂ 3 ਜਾਣੇ ਵੀ ਹੋ, ਪਰ ਗੱਜ ਕੇ ਫਤਿਹ ਹੋਣੀ ਚਾਹੀਦੀ ਆ। ਉਹ ਕਹਿੰਦੇ ਸੀ ਕਿ ਜਿਹੜਾ ਬੁਲਾਉਂਦਾ ਗੱਜ ਕੇ ਫਤਿਹ, ਜਿਹੜਾ ਬੁਲਾਉਂਦਾ ਭੱਜ ਕੇ ਫਤਿਹ, ਗੱਜ ਕੇ ਫਤਿਹ ਭੱਜ ਕੇ ਫਤਿਹ, ਉਹਨੂੰ ਹਮੇਸ਼ਾ ਜ਼ਿੰਦਗੀ 'ਚ ਮਿਲਦੀ ਹੈ ਫਤਿਹ। ਜਿਹੜਾ ਬੁਲਾਉਂਦਾ ਢਿੱਲੀ ਫਤਿਹ, ਉਹਨੂੰ ਜ਼ਿੰਦਗੀ ਵਿੱਚ ਕਦੇ ਮਿਲਦੀ ਨਹੀਂ ਫਤਿਹ। ਸੋ ਪਹਿਲਾਂ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਆਪਣੇ ਪੈਗੰਬਰ, ਆਪਣੇ ਰਹਿਬਰ, ਜਿਨ੍ਹਾਂ ਤੋਂ ਅਸੀਂ ਸਿੱਖਿਆ ਲੈਂਦੇ ਆ, ਸਾਡੇ ਲਿਵਿੰਗ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਜਦੋਂ ਵੀ ਸਾਡਾ ਸੀਸ ਝੁਕਣਾ ਚਾਹੀਦਾ ਉਹ ਸਿਰਫ ਤੇ ਸਿਰਫ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅੱਗੇ ਝੁਕਣਾ ਚਾਹੀਦਾ। ਕਿਉਂਕਿ ਸਾਨੂੰ ਜ਼ਿੰਦਗੀ ਦਾ ਜੋ ਸਲੀਕਾ ਹੈ, ਤਰੀਕਾ ਹੈ, ਉਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸੋਂ ਆਪਾਂ ਪ੍ਰਾਪਤ ਕਰ ਸਕਦੇ ਹਾਂ। ਸੋ ਹੁਣ ਆਪਾਂ ਗੱਲਬਾਤ ਕਰੀਏ ਕਿ ਉਹ ਆ ਜੋ ਮਾਰਚ ਚੱਲ ਰਿਹਾ ਹੈਗਾ, ਅਸੀਂ ਆਪਣੀ ਫਰੈਜ਼ਨੋ ਦੀ, ਤੇ ਜਿਹੜੇ ਫਰੈਜ਼ਨੋ ਦੇ ਲਾਗੇ ਛਾਗੇ ਜਾਂ ਦੂਰੋਂ ਸੰਗਤਾਂ ਆਈਆਂ, ਅੱਜ ਸਾਡਾ ਜੋ ਦਿਲ ਹੈ ਉਹ ਬਾਗੋ ਬਾਗ ਹੋ ਚੁੱਕਿਆ ਹੈ। ਤੁਸੀਂ ਇੰਨੀ ਅੱਜ ਸਪੋਰਟ ਕੀਤੀ ਆ, ਅੱਜ ਬਹੁਤ ਭਾਰਾ ਉਤਸ਼ਾਹ ਸਾਨੂੰ ਮਿਲਿਆ ਹੈ ਕਿ ਤੁਸੀਂ ਸੈਂਕੜੇ ਤਾਦਾਦ ਦੇ ਵਿੱਚ ਸਾਡੇ ਪਰਿਵਾਰ ਦੂਰੋਂ ਨੇੜਿਓਂ ਅੱਜ ਤੁਸੀਂ ਸਾਡੇ ਗੁਰੂ ਘਰ ਸਿੰਘ ਸਭਾ ਸਿੱਖ ਇੰਸਟੀਟਿਊਸ਼ਨ ਆਫ ਫਰੈਜ਼ਨੋ ਪਹੁੰਚੇ ਆ। ਜਕਾਰਾ ਜਥੇਬੰਦੀ ਮੋਹਰੇ ਹੈ, ਪਰ ਸਾਰੀ ਆ ਜੋ ਮੁੱਦਾ ਹੈ, ਆ ਜੋ ਹਿਊਮਨ ਰਾਈਟਸ ਦੀ ਕਾਲ ਹੈ ਫॉर ਹਿਊਮੈਨਿਟੀ, ਆ ਸਾਰੇ ਸਾਡੇ ਜਿੰਦੇ ਵੀ ਧਰਮ ਆ, ਜਾਂ ਕੋਈ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਸਾਡੇ ਕੁਝ ਮੁਸਲਮਾਨ ਭਾਈਚਾਰੇ ਦੇ ਲੋਕ ਵੀ ਇੱਥੇ ਬੈਠੇ ਆ, ਸਾਡੇ ਇੱਥੇ ਕ੍ਰਿਸਚਨ ਪਰਿਵਾਰ ਦੇ ਲੋਕ ਵੀ ਇੱਥੇ ਕੁਝ ਬੈਠੇ ਆ ਸਾਡੇ ਵਿੱਚ, ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਹਿੰਦੇ ਤੁਹਾਡੇ ਨਾਲ ਅਸੀਂ ਖੜੇ ਆ। ਅਸੀਂ ਹੋਰ ਵੀ ਸਾਰੀਆਂ ਕਮਿਊਨਿਟੀ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜੋ, ਕਿਉਂਕਿ ਆ ਇੱਕ ਇਨਸਾਨੀਅਤ ਦਾ ਮੁੱਦਾ ਹੈ। ਜੋ ਸਾਰੀ ਜਾਣਕਾਰੀ ਤੁਹਾਨੂੰ ਜਕਾਰਾ ਦੀ ਵੈਬਸਾਈਟ ਤੇ, ਸਾਡੀ ਵੈਬਸਾਈਟ www.jakara.org/1984 jakara.org/1984 ਤਾਂ ਅਗਰ ਤੁਸੀਂ ਤੁਰ ਨਹੀਂ ਸਕਦੇ, ਤੁਸੀਂ ਗੁਰੂ ਘਰਾਂ ਵਿੱਚ ਜ਼ਰੂਰ ਪਹੁੰਚੋ। ਮੈਨੂੰ ਡਾਕਟਰ ਮਾਰਟਨ ਲੂਥਰ ਕਿੰਗ, ਕਿਉਂਕਿ ਮੈਂ ਇੱਕ ਹਿਸਟਰੀ ਦਾ ਟੀਚਰ ਹਾਂ, ਮੈਂ ਪੜ੍ਹਾਉਣਾ, ਹਿਸਟਰੀ ਪੜ੍ਹਾਉਣਾ, ਮੈਂ ਸਾਰੇ ਸਬਜੈਕਟ ਪੜ੍ਹਾਉਣਾ, ਤਾਂ ਡਾਕਟਰ ਮਾਰਟਨ ਲੂਥਰ ਕਿੰਗ ਜਿਨ੍ਹਾਂ ਨੇ ਕਿ ਆਈ ਹੈਵ ਅ ਡ੍ਰੀਮ ਸਪੀਚ ਦਿੱਤੀ ਸੀ ਵਾਸ਼ਿੰਗਟਨ DC ਦੇ ਵਿੱਚ, ਜਿਹਦੇ ਕਰਕੇ ਅਸੀਂ ਬਿਜ਼ਨਸਿਸ ਦੇ ਮਾਲਕ ਬਣ ਸਕਦੇ ਹਾਂ, ਅਸੀਂ ਘਰਾਂ ਦੇ ਮਾਲਕ ਬਣ ਸਕਦੇ ਹਾਂ, ਸਾਨੂੰ ਬਰਾਬਰਤਾ ਮਿਲੀ ਹੈ, ਅਸੀਂ ਜਿੱਥੇ ਮਰਜ਼ੀ ਘਰ ਲੈ ਲਈਏ।
ਇੱਕ ਸਮਾਂ ਅਮਰੀਕਾ ਦੇ ਵਿੱਚ ਇਦਾਂ ਦਾ ਸੀ ਕਿ ਸਾਡੇ ਵਰਗੇ ਲੋਕ ਕੋਈ ਪਾਰਟਿਕੂਲਰ ਏਰੀਆ ਵਿੱਚ ਰਹਿ ਸਕਦੇ ਸੀ। ਅੱਜ ਅਸੀਂ ਜਿੱਥੇ ਮਰਜ਼ੀ ਰਹਿ ਸਕਦੇ ਹਾਂ, ਸਾਡੀ ਮਰਜ਼ੀ ਆ। ਉਹਨਾਂ ਨੇ ਵੀ ਮਾਰਚ ਸ਼ੁਰੂ ਕੀਤਾ ਸੀ, ਆਈ ਹੈਵ ਅ ਡ੍ਰੀਮ। ਸੋ ਇੱਕ ਮਾਰਚ ਮੈਂ ਸ਼ੇਅਰ ਕੀਤਾ ਸੀ ਸੀਜ਼ਰ ਚੈਵਿਸ, ਜੋ ਕਿ ਫਾਰਮਰਸ ਲਈ ਬਹੁਤ ਵੱਡੇ ਅਧਿਕਾਰ, ਜਿਹੜਾ ਕਿਸਾਨਾਂ ਨੂੰ ਪਾਣੀ ਮਿਲਦਾ ਨਾ, ਜਦੋਂ ਜਿਹੜੇ ਲੋਕ ਖੇਤਾਂ 'ਚ ਕੰਮ ਕਰਦੇ ਆ, ਤੁਹਾਨੂੰ ਪਾਣੀ ਦੇਣਾ ਪੈਣਾ ਉਹ ਫਾਰਮਰ ਨੂੰ, ਜਿਹਦੇ ਖੇਤ ਆ। ਉਹ ਕਿੱਥੋਂ ਨਿਕਲਿਆ ਸੀ? ਜਦੋਂ ਮਾਰਚ ਨਿਕਲਿਆ ਸੀ ਸੀਜ਼ਰ ਚੈਵਿਸ ਦਾ। ਬਹੁਤ ਸਾਰੀਆਂ ਆਪਾਂ ਨੂੰ ਹੱਕ ਮਿਲੇ ਆ। ਹੁਣ ਇੱਕ ਮਾਰਚ ਸਿੱਖ ਕਮਿਊਨਿਟੀ ਸਾਰੀ ਹਿਊਮੈਨਿਟੀ ਲਈ ਕੱਢ ਰਹੀ ਆ, ਬੇਕਰਸਫੀਲਡ ਥਰੂ ਸੈਕਰਾਮੈਂਟੋ। ਸੋ ਤੁਹਾਨੂੰ ਇਹਦੇ ਵਿੱਚ ਹਿੱਸਾ ਪਾਉਣਾ ਪੈਣਾ। ਇਫ ਯੂ ਕਹਿੰਦੇ ਆ ਕਿ ਇਫ ਯੂ ਕੈਨ ਰਨ ਆ, ਡਾਕਟਰ ਮਾਰਟਨ ਲੂਥਰ ਕਿੰਗ ਨੂੰ ਮੈਂ ਕੋਟ ਕਰ ਰਿਹਾ, ਕਹਿੰਦਾ ਇਫ ਯੂ ਕੈਨ ਰਨ, ਅਗਰ ਦੌੜ ਸਕਦੇ ਆ ਦੌੜੋ। ਇਫ ਯੂ ਕੈਨ ਰਨ ਯੂ ਵਾਕ, ਤੁਸੀਂ ਤੁਰੋ। ਅਗਰ ਤੁਸੀਂ ਨਹੀਂ ਤੁਰ ਸਕਦੇ ਕਹਿੰਦਾ ਰਿੜੋ, ਕਹਿੰਦਾ ਪਰ ਆਪਣੀ ਮੰਜ਼ਿਲ ਤੇ ਤੁਸੀਂ ਜ਼ਰੂਰ ਪਹੁੰਚੋ। ਆਹ ਦੇਖੋ ਜੀ, ਇਨਸਾਨੀਅਤ ਦਾ ਹੋਕਾ ਹੈ। ਆਪਣਾ ਅਮਰੀਕਾ ਮੁਲਕ ਨਾ ਇੰਨਾ ਵਧੀਆ ਮੁਲਕ ਆ, ਅਸੀਂ ਆਹ ਮੁਲਕ ਦੇ ਨਾਗਰਿਕ ਬਣ ਗਏ ਆ। ਆਪਣੀ ਪਾਵਰ ਨੂੰ ਸਮਝੋ, ਆਪਣੀ ਵੋਟ ਨੂੰ ਸਮਝੋ, ਆਪਣੇ ਡਾਲਰਾਂ ਨੂੰ ਸਮਝੋ। ਅਸੀਂ ਕੇਵਲ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਕੇ ਅਸੀਂ ਲੜ ਪੈਂਦੇ ਆ। ਆਈ ਥਿੰਕ ਹੁਣ ਸਾਡੀ ਸੋਚ ਬਹੁਤ ਵੱਡੀ ਹੋਣੀ ਚਾਹੀਦੀ ਆ। ਸਾਰੇ ਅਸੀਂ ਸਿੱਖ ਜਥੇਬੰਦੀਆਂ ਨੂੰ, ਆਪਣੀਆਂ ਸਾਰੀਆਂ ਹਿਊਮਨ ਰਾਈਟਸ ਨੂੰ ਪਸੰਦ ਕਰਦੇ ਆ ਲੋਕ, ਉਹ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੇ ਹੋਣ ਤਾਂ ਬਾਕੀ ਜਦੋਂ ਵੀ ਜਕਾਰਾ ਮੂਵਮੈਂਟ ਤੁਹਾਨੂੰ ਹਾਕ ਮਾਰੇ, ਆਪਾਂ ਦੌੜ ਕੇ ਉੱਥੇ ਪਹੁੰਚੀਏ। ਸੋ ਫਰੈਜ਼ਨੋ ਵਾਲਿਓ, ਅੱਜ ਜੋ ਦਿਲ ਹੈ ਬਾਗੋ ਬਾਗ ਹੋ ਚੁੱਕਿਆ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅਸੀਂ ਉਮੀਦ ਕਰਦੇ ਆ ਜਿੱਥੇ ਜਿੱਥੇ ਸਾਡੇ ਪੜਾਅ ਰੁਕਣੇ ਆ, ਜਿਵੇਂ ਹੁਣ ਕੱਲ ਨੂੰ ਆਪਣੇ ਮਡੇਰਾ ਗੁਰੂ ਘਰ ਜੀ ਦੇ ਵਿੱਚ ਪੜਾਅ ਰੁਕਣਾ, ਫਿਰ ਉਸ ਤੋਂ ਬਾਅਦ ਹੋਰ ਵੀ ਪੜਾਅ ਸਾਰੇ ਚੱਲਣੇ ਆ, ਉਹ ਤੁਸੀਂ jekara.org/984 ਮਾਰਚ ਤੇ ਜਾ ਕੇ ਦੇਖ ਸਕਦੇ ਆ। ਜ਼ਰੂਰ ਬੱਚਿਆਂ ਦਾ ਸਾਥ ਦਿਓ। ਸਾਡੇ ਧੀਆਂ ਪੁੱਤਾਂ ਲਈ ਦੇਖੋ ਜੀ, ਆ ਵਧੀਆ ਫਿਊਚਰ ਬਣਾ ਰਹੇ ਆ। ਅਗਰ ਅਸੀਂ ਆਹ ਮੁਲਕ ਦੇ ਵਿੱਚ ਆ ਕੇ ਡਰਦੇ ਰਹੇ ਨਾ, ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਇੱਕ ਪ੍ਰਚਾਰਕ ਦੀ, ਉਹ ਕਹਿੰਦਾ ਪਹਿਲਾਂ ਸਾਨੂੰ ਡਰ ਸੀ ਪੰਜਾਬ ਦੇ ਵਿੱਚ, ਦੇਖੋ ਸਾਡਾ ਦੇਸ਼ ਪੰਜਾਬ ਆ, ਸਾਡੇ ਪੁਰਖਿਆਂ ਨੇ ਉਹ ਬਣਾਇਆ ਦੇਸ਼। ਫਿਰ ਭਾਰਤ ਦੇ ਵਿੱਚ ਕਹਿੰਦੇ ਸਾਨੂੰ ਹਰੇਕ ਚੀਜ਼ ਦਾ ਡਰ ਆ, ਇਦਾਂ ਹੋ ਜਾਏ, ਲੋਕ ਕਈ ਡਰਦੇ ਨਹੀਂ ਆਉਂਦੇ ਆ ਇਹਦੇ ਵਿੱਚ। ਦੇਖੋ ਜੀ, ਸਾਰੀ ਦੀ ਗੱਲ ਇੱਥੇ ਹੋ ਰਹੀ ਆ। ਪਰ ਅਗਰ ਤੁਸੀਂ ਅਮਰੀਕਾ ਆ ਕੇ ਵੀ ਡਰੀ ਗਏ, ਅਮਰੀਕਾ ਤੋਂ ਅੱਗੇ ਦਾ ਮੈਂ ਕਹਿੰਦਾ ਹੁੰਦਾ ਪੈਸੀਫਿਕ ਓਸ਼ਨ ਆ ਜਾਂ ਐਟਲਾਂਟਿਕ ਓਸ਼ਨ ਆ। ਸੋ ਇੱਥੇ ਆਪਣੇ ਹੱਕਾਂ ਨੂੰ ਸਮਝੋ, ਅਮਰੀਕਾ ਦਾ ਕਨਸਟੀਟਿਊਸ਼ਨ ਸਮਝੋ। ਯੂ ਹੈਵ ਫਰੀडम ਆਫ ਸਪੀਚ, you have freedom of religion, you have freedom of expression, you have freedom to assemble। ਸਾਡੇ ਵਿੱਚ ਸਾਡੇ ਕਾਂਗਰਸਮੈਨ ਜਿਮ ਕਾਸਟਰ ਜੀ ਪਹੁੰਚੇ ਆ, ਉਹ ਵੀ ਆਪਾਂ ਨਾਲ ਆਪਣਾ ਹਾਂ ਦਾ ਨਾਰਾ ਉਹ ਬੁਲੰਦ ਕਰਨਗੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ। ਤਾਂ ਸਾਡਾ ਨੈਣਦੀਪ ਸਿੰਘ ਚੰਨ ਜਕਾਰਾ ਮੂਵਮੈਂਟ ਤੋਂ ਮੈਨੂੰ ਉਹ ਵੀ ਦਿਨ ਚੇਤੇ ਆ ਕਿ ਅਸੀਂ ਨਵੇਂ ਪੰਜਾਬ ਤੋਂ ਆਏ, ਦੇਸ਼ ਪੰਜਾਬ ਤੋਂ, 90 ਦੀਆਂ ਗੱਲਾਂ, 95 ਦੀਆਂ। ਉਦੋਂ ਮੈਨੂੰ ਐਲ ਤੋਂ ਕੁੱਕੜ ਨਹੀਂ ਆਉਂਦਾ ਸੀ। ਜਿਹੜੇ ਹੁਣ ਬੱਚੇ ਬੈਠੇ ਐਲ ਤੋਂ ਕੁੱਕੜ ਦਾ ਮਤਲਬ ਕਿ ਮੈਨੂੰ ਕੁਛ ਨਹੀਂ ਆਉਂਦਾ ਸੀ, ਅੰਗਰੇਜ਼ੀ ਦਾ ਇੱਕ ਸ਼ਬਦ ਨਹੀਂ ਆਉਂਦਾ ਸੀ। ਮੈਂ 9ਵੀਂ ਜਮਾਤ 'ਚ ਪੜ੍ਹਦਾ ਸੀ। ਤਾਂ ਮੈਨੂੰ ਚੇਤਾ ਕਿ ਸਾਡੇ ਗੁੱਡੀ ਸਵਰਗਵਾਸੀ, ਆਵਰ ਰਿਮੈਂਬਰ ਗੁੱਡੀ ਆਂਟੀ, ਵੀ ਲਵ ਹਰ ਸੋ ਮਚ, ਵੀ ਸਟਿਲ ਰਿਮੈਂਬਰ ਹਰ। ਉਹਨਾਂ ਦਾ ਵੱਡਾ ਮੁੰਡਾ ਤਾਂ ਆਹ ਨੈਣਦੀਪ ਸਿੰਘ ਚੰਨ, ਆਹ ਸਾਡੇ ਟਿਊਟਰ ਹੁੰਦੇ ਸੀ ਪੁਰਾਣੇ ਗੁਰਦੁਆਰੇ, ਜਿਹਨੂੰ ਆਪਾਂ ਡਕੋਟਾ ਗੁਰਦੁਆਰਾ ਵੀ ਕਹਿੰਦੇ ਸੀ। ਉੱਥੇ ਇਹਨਾਂ ਨੇ ਕਹਿਣਾ ਵੀ ਜਿਹੜੇ ਬੱਚੇ ਨਵੇਂ ਆਏ ਨਾ ਪੰਜਾਬ ਤੋਂ, ਉਹਨਾਂ ਨੂੰ ਇੱਕ ਰੂਮ 'ਚ ਬਿਠਾ ਲਓ, ਉਹਨਾਂ ਦੀ ਹੈਲਪ ਕਰੋ। ਤਾਂ ਹੁਣ ਤਾਂ ਆਪਾਂ ਕਿੰਨੀ ਤਰੱਕੀ ਆਪਾਂ ਕਰ ਗਏ ਆ। ਸੋ ਹੁਣ ਵੀ ਆਪਣੇ ਯੂਥ ਨੂੰ, ਆਈ ਵਾਂਟ ਟੂ ਰਿਕੁਐਸਟ ਯੂ, all the youth, please give back to your community. Yeah, we all want to be rich, we all want to be wealthy, we want to drive good cars, we want to live in good homes, like big homes, expensive homes. Great. But remember, we have to do good. We have to give back to the community. So ਅੱਜ ਤੁਸੀਂ ਉਹੀ ਕਰ ਰਹੇ ਆ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ। ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੁਹਾਡੇ ਤੇ ਇੰਨੀ ਰਹਿਮਤ ਕਰੇ ਨਾ, ਜਾਣੀ ਕਿ ਤੁਸੀਂ ਕਹੋ ਰੱਬਾ ਮੈਨੂੰ ਇੰਨੀਆਂ ਰਹਿਮਤਾਂ ਮੇਰੇ ਤੇ ਹੋ ਰਹੀਆਂ, ਬਸ ਇੰਨੀਆਂ ਰਹਿਮਤਾਂ ਸਾਡਾ ਬਾਬਾ ਤੁਹਾਡੇ ਤੇ ਕਰੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਨੈਣਦੀਪ ਜੀ ਆ ਜਾਓ। ਤਾਂ ਬਾਕੀ ਇਹ ਆਹ ਮੁੰਡੇ ਤੋਂ ਸਾਨੂੰ ਬਹੁਤ ਆਸਾਂ ਆ, ਬਹੁਤ ਆਸਾਂ ਸਾਨੂੰ। ਸੋ ਬਾਕੀ ਜਿਹੜੇ ਤੁਹਾਡੇ ਬੱਚੇ ਮੋਹਰੇ ਹੁੰਦੇ ਆ, ਉਹਨਾਂ ਦਾ ਵੀ ਤੁਸੀਂ ਸਾਥ ਦਿੰਦੇ ਹੋ। ਤਾਂ ਸਾਨੂੰ ਅੱਜ ਪਤਾ ਲੱਗ ਗਿਆ ਕੌਮ ਸਾਨਾ ਖੜੀ ਆ, ਕਿਉਂਕਿ ਫਰੈਜ਼ਨੋ ਦੇ ਵਿੱਚ ਤੁਸੀਂ ਸੈਂਕੜਿਆਂ ਦੀ ਤਾਦਾਦ ਵਿੱਚ ਆਪਣੇ ਕੰਮ ਕਰ ਛੱਡ ਕੇ ਆ ਗਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਲਓ ਜੀ ਫਤਿਹ ਆਪਾਂ ਬੁਲਾਈਏ। ਤਾਂ ਇੱਦਾਂ ਹੀ ਜਕਾਰਾ ਮੂਵਮੈਂਟ ਤਾਂ ਸਾਰੀਆਂ ਜੋ ਜਥੇਬੰਦੀਆਂ ਵਧੀਆ ਕੰਮ ਕਰ ਰਹੀਆਂ ਹਿਊਮੈਨਿਟੀ ਲਈ, ਆਪਾਂ ਦਾ ਸਾਥ ਦਈਏ। ਤਾਂ ਨਵੰਬਰ 1 ਨੂੰ ਆਪਾਂ ਬਹੀਰਾ ਆਪਣੀਆਂ ਕੱਢਣੀਆਂ, ਆਪਣੇ ਪਿੰਡਾਂ ਤੋਂ, ਆਪਣੇ ਸ਼ਹਿਰਾਂ ਤੋਂ। ਆਪਾਂ ਸੈਕਰਾਮੈਂਟੋ ਕੈਪੀਟਲ ਨੂੰ ਐਨ ਭਰ ਦੇਣਾ ਆ ਕਿ ਪਤਾ ਲੱਗੇ ਕਿ ਦੇਖੋ ਹਿਊਮਨ ਰਾਈਟਸ ਲੋਕੀ ਪਸੰਦ ਕਰਨ ਵਾਲੇ ਹੈਗੇ ਆ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਣਦੀਪ ਸਿੰਘ ਜੀ। ਬਹੁਤ ਬਹੁਤ ਧੰਨਵਾਦ ਗੁਰਦੀਪ ਸਿੰਘ ਜੀ ਨੂੰ। ਮੈਂ ਸਾਰਿਆਂ ਨੂੰ ਐਕਚੁਅਲੀ ਇੱਕ ਰਿਮਾਈਂਡ ਕਰਨੀ ਹੈ। ਸੋ
ਐਕਚੁਅਲੀ ਇਸ ਪ੍ਰੋਗਰਾਮ ਤੋਂ ਇਲਾਵਾ ਸਾਡੇ ਇੱਕ ਵਕੀਲ ਲੀਗਲ ਕਲੀਨਿਕ ਹੈ ਜਿਨ੍ਹਾਂ ਨੇ ਕੋਈ ਵੀ ਸਵਾਲ ਹੋਵੇ ਲੀਗਲ ਬਾਰੇ ਕੁਝ ਪੁੱਛਣਾ ਹੈ ਇਮੀਗ੍ਰੇਸ਼ਨ ਬਾਰੇ ਜਾਂ ਕੋਈ ਹੋਰ ਜਾਣਕਾਰੀ ਲਈ ਸਾਡੇ ਇੱਕ ਵਕੀਲ ਹੈਗਾ ਇਕਬਾਲ ਸਿੰਘ ਬੈਂਸ ਰੂਮ 3 ਨੰਬਰ ਦੇ ਰੂਮ ਕਮਰਾ ਜੇ ਤੁਹਾਡੇ ਕੋਈ ਵੀ ਸਵਾਲ ਹੈ ਤੁਸੀਂ ਉਹਨੂੰ ਜਾ ਕੇ ਪੁੱਛ ਸਕਦੇ ਤੇ ਜਿਹੜੀ ਰੂਮ 4 ਉਹਦੇ ਵਿੱਚ ਅਸੀਂ ਆਰਟ ਵਰਕਸ਼ਾਪਸ ਕਰ ਰਹੇ ਨੇ ਖਾਸ ਕਰਕੇ ਛੋਟੇ ਬੱਚੇ ਲਈ ਉਹ ਵੀ ਕੁਝ ਸਿੱਖ ਸਕਦੇ ਸੋ ਕਿਰਪਾ ਕਰਕੇ ਇਹ ਦੋਨੋਂ ਚੀਜ਼ਾਂ ਦੇ ਵਿੱਚ ਹਿੱਸਾ ਜ਼ਰੂਰ ਲਓ ਜੀ ਤੇ next I'm going to invite one of my colleagues on the Central Unified School Board. You know, ਕਈ ਬੰਦੇ ਇੱਕ ਵਿਦਵਾਨ ਨੇ ਕਿਹਾ ਸੀ ਕਿ ਅੱਜ ਸਭ ਕੁਝ ਚੀਨ ਵਿੱਚ ਬਣਦਾ ਹੈ ਪਰ ਹਿੰਮਤ ਫਿਲਿਸਤੀਨ ਵਿੱਚ ਬਣਦੀ ਹੈ So I'm going to ask my colleague, Central Unified School District trustee, Nabil Kirfan, to join and just share a few words. Thank you, Trustee Kirfan, for joining us. Hello, and thank you for inviting me to speak. The last time I was here for a friend's wedding. For those who don't know me, my name is Nabil Kirfan. As Nandeep said, I am a school board member here in Central Unified. I've lived here my whole life, but my family has its roots from Palestine, where we survived a genocide in 1948. In Punjabi, it is Galugara, but our word is Nakba. Maybe that's why I identify so much with the Sikh movement for justice and acknowledgement. I believe in solidarity with all those who are facing oppression. So when I heard that Hindutva was targeting Sikh activists, not just across America, but my friends here in Fresno, I knew I could not stay silent. The 1984 Sikh genocide was reprehensible and must never be allowed to happen again. I had the pleasure of marching with the UFW farm workers in 2022, and I look forward to joining you in the march tomorrow morning so we can send a message to Sacramento that we are here. We are organized, peaceful, and united. This march is about remembering the lives lost, the families, and the homes lost in 1984. To stand for justice and against transnational repression. There is a quote attributed to various poets around the world from Nicaragua and Greece, and one variation from Dr. Ganda Singh. They tried to bury us, but they didn't know we were seeds. Well, I can't think of anywhere better to plant seeds than right here in Fresno and the fertile Central Valley. And like so many groups who have come here, surviving genocide, coming to Fresno, the Punjabi community, the Armenian community, Cambodian, Palestinian, we are here and our seeds are thriving. They are growing strong. Just a few years ago, our Armenian brothers and sisters finally received acknowledgement by the US government of their genocide 100 years ago. It will not take as long for the Sikh genocide to be acknowledged. So, thank you for allowing me to speak. Thank you for everything you do to make Fresno stronger, and let's go make our voices heard. Thank you. Thank you, Trustee Kirfan. In order to make sure our voices are heard, we've been actually very fortunate here in the Central Valley to really be helped lifted by some of those immigrant communities that came here even prior. The Portuguese Azores community has been one such community that really came here in many ways for the same reasons we did, seeking new opportunities, new freedoms, and new rights. We've extremely been beneficial that so many in our Congress coming from this community have been always willing to make sure that our issues, our causes, and our rights are upheld and heard.
And so we feel very fortunate today to be joined by Congressman Jim Costa, who will be joining us in a few minutes, reflecting on some of the broader events that we have learned about this week. And we're hoping to really help us continue this conversation. I've had the pleasure of working with Gurdeep and meeting Congressman Costa's office to make sure that we can begin to make sure that our voices are heard in the halls of Congress and in Washington, D.C. Without further ado, we welcome Congressman Jim Costa. Good evening. You give me the honor and the privilege to represent all of you in our nation's capital. It is my great honor to represent the incredible diverse communities that represent our valley. To be in this holy place tonight, to share with you the concerns that you have, that I have, that are affecting the Sikh community throughout America and in Canada. It's an important conversation that we have. To be here with my friend Gurdeep, to share with you the challenges that we face and how we together with love and passion, find solutions to these challenges is why I'm here. Many of you have heard me say that the strength of our country is each and every one of you. You represent, you reflect what I believe is the strength of America. Immigrants past and immigrants present. All who come here to make a better life for themselves and their families. Some of you may remember a few years ago I brought the ambassador from India here to Fresno for 2 days. And she said to me and to the Indian community, you know, Jim, India has given to America its most precious and valuable resource, and that's our best people. Each and every one of you reflect what is so rich and so good about your story and your family's story. But you are concerned as Americans, as I am concerned, about ensuring that one nation, under the religious views we believe in, the freedom of religion, the freedom of speech are protected. And in the last year or so, I think we have concerns that freedom of religion, that freedom of speech is being threatened. It's being threatened with actions that have been taking place directly on the Sikh government, directly on Sikhs, by what we have reason to believe and concerned by the Indian government. The assassination that took place in Canada by a Sikh Canadian, the threat of an American in New York. And I have raised these issues to the Indian government. As a member of the Foreign Relations Committee, I have raised these issues with the Canadian government. You may not be aware, but as it relates to the Indian-Canada dispute, Sikh violence, there has been an effort that has been ongoing
After World War II, there became an alliance of what we call the Five Eyes. The Five Eyes of the United Kingdom, Canada, the United States, Australia, and New Zealand to share intelligence. We share intelligence of the most secretive nature. And so that intelligence has been shared between Canada and the United States that resulted in Canada expelling 6 Indian diplomats on October 14th, including the equivalent of their ambassador, citing evidence of involvement of murder of Sikh separatist leader in British Columbia. Of course, the Indian government retaliated. The United States, as you may know, indicted an Indian national for planning to foil an assassination plot prior to the murder of the Sikh leader in New York. The indictment alleges that the official of the Indian government directed the accused to plan the murder. Just this week, yesterday, Thursday, the Department of Justice indicted the former Indian government official, Akash Yavad, for his involvement and directed to foil the plot. Yadav is a former intelligence officer in the Indian government. This has resulted in an inquiry, an Indian Inquiry Committee that visited Washington in the last week to meet with U.S. authorities. The committee was established so that the government of India, at our urging, last year to investigate the involvement of the Indian government employees in this plot to assassinate a Sikh American in New York. The State Department put out a following statement this week. The department spokesperson, Matt Miller, was asked multiple questions about new developments with India and Canada. Miller's response was that the questions generally followed the message that the U.S. takes the allegations very, very seriously, and India should take them seriously. And the U.S. wants India to cooperate with Canada's investigation. Thus far, India has not chosen that path. Obviously, we have an important relationship with our neighbor to the north, but we have an important relationship with India, and therefore we must work together. And this is important as the future of U.S.-Indian relationships go forward. Miller indicated that India still is an important partner, and that we have the kind of relationship that we believe in which we can work through this. But religious freedom is at heart. Freedom of speech is at heart. And whether it's Sikh Indians or whether it's people who of the Uyghur faith or other U.S. nationals expressing their beliefs, whether they be from Iran or whether they be from Armenia or anywhere where oppression is taking place, that U.S. nationals must be protected. And therefore, we've introduced legislation of which I am a co-sponsor, and it is about the Transnational Repression Act to stop transnational repression. It is important that I represent you and that I co-sponsor this legislation. Had this bill been law, the Department of Justice could have added another charge to the recent indictment. In summary, this legislation would define transnational repression, make it a federal crime,
and added to the U.S. Criminal Code. I think that it's very important that we stand together. These allegations against an official government of India is very concerning for all of us, We have the world's oldest democracy that all of us are a part of, and we have the world's largest democracy, India. And our partnership and our relationship must work through this. I applaud the Department of Justice for their efforts to hold those accountable and responsible. Threatening U.S. nationals, expressing their rights to the freedom of speech and freedom of religion on American soil is unacceptable. It's unacceptable. And so the government of India must take these accusations very seriously, I believe, and hold those accountable. And I can tell you that if for some reason the Indian government won't, I believe the United States will. So, in conclusion, I think the people of the United States, all of us, and the people of India have a great deal in common that unites them, far more unites us than whatever divisions we may have. Just a few weeks ago, some of you may have participated. I've been working very hard to create a sister university relationship between our university here, Fresno State, with Punjabi Agricultural Institute, PAU, the university, voted the #1 agricultural university in India. To have this partnership is important because food is a national security issue. So many of you are involved in putting food on table. You understand that it's sacred. And therefore, relationships between our two universities and so many other partnerships between the United States and India are absolutely essential, and we must build on them. But we have to get through this part. All of you are what makes America great. All of you, I am so proud of. All of you make a difference. And you give me, once again, the honor and the privilege to represent you in our nation's capital. We will work through this. And I am interested in any thoughts and expressions that you have. Tomorrow morning, I'll have an opportunity to be with Gurdeep on his radio station. Everybody likes to be with Gurdeep, right? And certainly, I want to ensure that the future for the Sikh community, and I look at the children here, the children are our future, right? Your children, our children, they will be the future leaders, and we cherish them. One of the most important qualities, besides the hard work and the love that all of you express, is your families. The families here, all of you reflect what is best about the Sikh community and the Indians that live in this country. Part of that incredible resource that, as the ambassador said, the most precious and valuable resource is the people, each and every one of you. So once again, I am honored to be here with you this evening. We will work together. We will work through this. We must work through this for all the right reasons. But let me just say that I cannot thank you enough. I cannot thank you enough for all that you do every day
to make our communities better places to live, and to make America the best nation it can be. Thank you, and God bless each and every one of us. Thank you so very much. Thank you, Congressman Costa, for sharing additional information and providing additional insights. But I do, Congressman Costa, I have to just make sure that you're understanding the sentiment in this room. And while I appreciate you giving us that broader complexity of the relationship between India and the United States, in this moment, in this room, I think there's a palpable feeling which you addressed, but it's to make sure, and we look for you to be that champion, that to say that the lives of our individual members is more important than any economics, that the territorial sovereignty of the United States must be respected, must be preserved. And I just want to make sure that, and I know you addressed that, but I want to make sure that that is actually the palpable feeling right now, because what happened to Hardeep Singh Nijjar does not feel far. And even myself and Gurdeep were actually directly had lies and insinuations made directly against us to law enforcement agencies that more and more we're learning are stemming from the Indian consulate. I really appreciate you here and being that champion. Congressman Costa shared, he is a co-sponsor of Congressman Adam Schiff's transnational repression bill. That is an important part of what we're calling for in this march. We need to make sure we have seen increasing interference from China, from Russia, from Iran, and India as well. And so this is an increasing part if we're going to make sure to preserve our democracy, preserve the lives of our community, then we need to make sure that our voices are heard and the people are listened to. I'm going to next call up the CAD group to come and share a few words. But I also just want to really kind of say, to a number of different organizations that joined us here tonight. Quiero agradecer a mis hermanas hermanos y hermanas. Ustedes son mi inspiración. I just wanted to thank groups and folks like Oralia, Hernan. I saw Sandra Saladon earlier here this evening, and just really want to thank from the bottom of my heart that this has really been an effort to bring all communities together and be able to speak in one voice. And so we appreciate you all, we thank you all, we see you all, and next we're going to ask Mandeep Singh to just share a few words. ਭਾਜੀ ਮਾੜੇ ਆੜ ਕਿਉਂ ਗਦੀ ਭਾਜੀ ਮੈਂ ਬਸ ਸਮਰਾਈਜ਼ ਕਰਨਾ ਸੀ ਇਹ ਨੈਂਦੀਪ ਵੀਰ ਨੇ ਜੋ ਕਿਹਾ ਅੰਗਰੇਜ਼ੀ ਦੇ ਵਿੱਚ ਆਈ ਥਿੰਕ ਹੁਣ ਆਪਾਂ ਦੇਖੋ 1984 ਦੀ ਨਸਲ ਖੁਸ਼ੀ ਦੇ ਬਾਰੇ ਗੱਲ ਕਰ ਰਹੇ ਹਾਂ ਹੁਣ ਇੰਡੀਆ ਦੀ ਸਰਕਾਰ ਨੇ ਸਾਡੇ ਉੱਤੇ ਆ ਕੇ ਹਮਲਾ ਕੀਤਾ ਜਿਹੜਾ ਅੱਜ ਵੀ ਉਹ ਜਿਹੜਾ ਹਮਲਾ ਕਰ ਰਹੇ ਆ ਤੇ ਇੱਥੇ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ ਜਿਹੜੇ ਨੁਮਾਇੰਦੇ ਆ ਉਹ ਤੁਹਾਡੇ ਘਰ ਦੇ ਵਿੱਚ ਆ ਕੇ ਫਿਰ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਪੈਂਦੀ ਵੀ ਸਾਡਾ ਇੰਡੀਆ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ ਉਹ ਤੁਹਾਡੇ ਸਾਹਮਣੇ ਆ ਕੇ ਕਹਿ ਰਹੇ ਆ ਵੀ ਅਮਰੀਕਾ ਤੇ ਇੰਡੀਆ ਦੀ ਰਿਲੇਸ਼ਨਸ਼ਿਪ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਆ ਸੋ ਜਦੋਂ ਟਾਈਮ ਆਉਣਾ ਆ ਅਸੀਂ ਇੱਕ ਪਾਸੇ ਖੜੇ ਹੋਣਾ ਇੰਡੀਆ ਇੱਕ ਪਾਸੇ ਖੜੇ ਹੋਣਾ ਅਮਰੀਕਾ ਇਹ ਨਾ ਸੋਚਿਓ ਵੀ ਇੱਥੇ ਦੇ ਜਿਹੜੇ ਨੁਮਾਇੰਦੇ ਆ ਉਹ ਤੁਹਾਡੇ ਨਾਲ ਖੜੇ ਹੋਊਗੇ ਤਾਂ ਹੀ ਇਹ ਮਾਰਚ ਇੰਨੀ ਜ਼ਰੂਰੀ ਆ ਇਕਜੁੱਟ ਹੋਣ ਦੀ ਮੈਂ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਕਰਦਾ ਇਹ ਆਪਣੀ ਜਿਹੜਾ ਭਵਿੱਖ ਆ ਆਪਣੇ ਬੱਚਿਆਂ ਦਾ ਭਵਿੱਖ ਆ ਇਹ ਕਿਸੇ ਗੋਰਿਆਂ ਦੇ ਹੱਥਾਂ 'ਚ ਨਾ ਛੱਡਿਓ ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ ਇਹ ਸਾਡੇ ਸਿਧਾਂਤ ਇੱਥੇ ਆ ਉੱਥੇ ਬਾਹਰ DC 'ਚ ਨਹੀਂ ਬੈਠੇ ਉਹ ਇੱਕ ਟੂਲ ਆ ਸਾਡੇ ਲਈ ਵਰਤਣਾ ਪਰ ਪਲੀਜ਼ ਆਪਣੇ ਪਰਿਵਾਰਾਂ ਨੂੰ ਜ਼ਰੂਰ ਦੱਸਿਓ ਨਵੰਬਰ 1 ਨੂੰ ਇੱਥੇ ਪਹੁੰਚਣਾ ਤੇ ਹੁਣ ਆਪਣੇ ਇੱਥੇ ਖੈਰ ਸੰਸਥਾ ਆ ਜਿਹੜੀ ਨਸ਼ਾ ਮੁਕਤ ਸਮਾਜ ਆ ਬੱਚੇ ਆਪ ਇੱਥੇ ਕੰਮ ਕਰਦੇ ਆ ਉਹਨੇ ਦੋ ਕੁ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਆ ਆਪਾਂ ਨੂੰ ਪਤਾ ਇੱਥੇ ਟੱਲ ਗੁਰੂ ਘਰ ਪਿਛਲੇ ਹਫ਼ਤੇ ਕੀ ਹੋਇਆ ਸੀਗਾ ਸੋ ਉਹ ਮੁੱਖ ਰੱਖਦੇ ਆ ਇੰਨੀ ਮਾੜੀ ਜਿਹੀ ਬਿਆਨ ਤੁਹਾਡੇ ਨਾਲ ਸਾਂਝੇ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਡੇ ਥੋੜ੍ਹੇ ਜਿਹੇ ਸਟੂਡੈਂਟਸ ਆਏ ਹੋਏ ਆ ਉਹ ਜਸਟਿਨ ਗਾਰਜ਼ਾ ਅਤੇ ਸੈਂਟਰਲ ਈਸਟ 'ਤੇ ਕੰਮ ਕਰਦੇ ਆ ਸੋ ਅਕਤੂਬਰ 13 ਨੂੰ ਇੱਕ ਜਿਹੜਾ ਇੰਸੀਡੈਂਟ ਹੋਇਆ ਹੈ ਟਰਲੌਕ ਗੁਰਦੁਆਰੇ ਦੇ ਵਿੱਚ ਸਾਡੇ ਗੁਰੂ ਘਰ ਦੇ ਵਿੱਚ ਹੀ ਹੋਇਆ he was a 28-year-old ਪਵਿੱਤਰ ਸਿੰਘ ਫੈਮਿਲੀ ਨੇ ਆਪਣਾ ਇੱਕ ਸਨ ਲੂਜ਼ ਕੀਤਾ ਬ੍ਰਦਰ ਲੂਜ਼ ਕੀਤਾ ਅਤੇ ਕਮਿਊਨਿਟੀ ਨੇ ਆਪਣਾ ਇੱਕ ਕਮਿਊਨਿਟੀ ਮੈਂਬਰ ਲੂਜ਼ ਕੀਤਾ ਪਰ ਇਹ ਲਾਈਕ ਆਲ ਦਾ ਸਡਨ ਨਹੀਂ ਹੁੰਦਾ ਔਰ ਅਚਾਨਕ ਨਹੀਂ ਹੁੰਦਾ ਹੈਗਾ ਸੋ ਸਾਡੀ ਟੀਮ ਆਈ ਹੈ ਇੱਥੇ ਮੈਂਟਲ ਹੈਲਥ 'ਤੇ ਗੱਲ ਕਰਨ What is mental health? Mental health is the emotional, psychological, and social well-being of a person. Different factors go into mental health, such as biological factors like genetics or brain chemistry, or life experiences like trauma and abuse. I'm talking about the importance of reducing stigma. Stigma is the negative and unfair belief that society has towards people. In the Punjabi community, we have a reductive mindset towards openly discussing topics such as mental health, illness, suicides, and reliance in substances. This causes a lack of acceptance and support to those in the community who are really struggling with this. I'm going to talk about ways to deal with your mental health. Getting some good sleep around 8 hours is the best amount. Eat healthy food, stop eating junk food, and eat things that are good for your body. And talk with an adult or someone you trust about your mental health. If you need to, take a break and go on a run or a walk. And journal what you are feeling and go back and read it. This helps you understand what you're dealing with, and then you could take appropriate steps to deal with them in a helpful way. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੁਣ ਗੱਲ ਕਰਨ ਲੱਗਿਆ ਇੰਟਰਜਨਰੇਸ਼ਨਲ ਟਰਾਮਾ ਉਹ ਕਹਿ ਲੈਂਦੇ ਆ ਦਿਮਾਗੀ ਸੱਟ ਜਾਂ ਸਦਮਾ ਜਿਹੜੀ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਆਉਂਦੀ ਆ ਉਹ ਹੁੰਦਾ ਆਪਣੀ ਕਮਿਊਨਿਟੀ ਵਿੱਚ ਬਹੁਤ ਕਾਮਨ ਆ ਕਿਉਂਕਿ ਜਿਹੜੇ ਕਾਰੇ ਹੋਏ ਆ ਆਪਣੀ ਕਮਿਊਨਿਟੀ ਵਿੱਚ ਜਿਹੜੇ ਐਕਸਪੀਰੀਅੰਸ ਹੋਏ ਆ ਜੇ 84 ਵਿੱਚ ਜਿਹੜਾ ਹੋਇਆ ਉਹ 40 ਸਾਲ ਹੀ ਹੋਇਆ ਹਜੇ ਉਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੋਂ ਲੈ ਕੇ ਚੱਲਦਾ ਰਹਿੰਦਾ ਹੁਣ ਉਹ ਗੱਲਾਂ ਹੈਗੀਆਂ ਉਹ ਆਪਣੀ ਜਿਹੜੀ ਕਮਿਊਨਿਟੀ ਆ ਉਹ ਦਬਾ ਕੇ ਰੱਖਦੀ ਆ ਉਹ ਸਾਈਕਲ ਨੂੰ ਐਂਡ ਕਰਨ ਵਾਸਤੇ ਆਪਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਹੈ ਆਪਾਂ ਨੂੰ ਗੱਲਾਂ ਤਾਂ ਕਰਨੀਆਂ ਚਾਹੀਦੀਆਂ ਕਿਉਂਕਿ ਜਿਹੜੇ ਜ਼ਖਮ ਹੋਏ ਆ ਉਹਨਾਂ ਨੂੰ ਖੋਲ੍ਹ ਕੇ ਆਪਾਂ ਲੋਟ ਕਰ ਸਕਦੇ ਹਾਂ ਜੇ ਆਪਾਂ ਦੱਬ ਕੇ ਰੱਖਦੇ ਹਾਂ ਜਿਹੜੀ ਸੁਸਾਈਡ ਆ ਡਿਪਰੈਸ਼ਨ ਐਜ ਇਹ ਬਹੁਤ ਚੀਜ਼ਾਂ ਮੈਂਟਲੀ ਅਫੈਕਟ ਕਰਦੀਆਂ ਹੈ ਆਪਣੇ ਦਿਮਾਗ 'ਤੇ ਸੱਟ ਵੱਜਦੀ ਆ ਐਜ ਐਕਸਪੀਰੀਅੰਸਿਸ ਕਰਕੇ ਤਾਂ ਕਿ ਆਪਾਂ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਹੈ ਆਪਣੀ ਕਮਿਊਨਿਟੀ ਵਿੱਚ ਆਏ ਗੱਲਾਂ ਹੋਣੀਆਂ ਚਾਹੀਦੀਆਂ ਹੈ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਸਾਡੀ ਜਿਹੜੀ ਖੈਰ ਪ੍ਰੋਗਰਾਮ ਇਹ ਐਕਚੁਅਲੀ ਸਾਡੀ ਯੂਥ ਇਹ ਸਾਡੀ ਫਿਊਚਰ ਹੈ ਅਤੇ ਤਾਂ ਹੀ ਕਰਕੇ ਐਕਚੁਅਲੀ ਅਸੀਂ ਇਸ ਨਿਰਭਉ ਅਤੇ ਨਿਆਂ ਮੋਰਚਾ ਸ਼ੁਰੂ ਕੀਤਾ ਹੀ ਆ ਜਿਹੜੇ ਕੱਲ੍ਹ ਦੀ ਪ੍ਰੋਗਰਾਮ ਸਿਮਰਨਜੀਤ ਸਿੰਘ ਆ ਕੇ ਥੋੜ੍ਹਾ ਜਿਹਾ ਵਿਚਾਰ ਕਰੂੰਗਾ ਅਤੇ ਦੱਸੂੰਗਾ ਮਤਲਬ ਜਿਹੜੇ ਲੌਜਿਸਟਿਕਸ ਬਾਰੇ ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਐਕਚੁਅਲੀ ਮਕਸਦ ਕੀ ਆ ਸਾਡੀ ਉਦੇਸ਼ ਕੀ ਸਾਡੀ ਗੋਲਸ ਵੀ ਕੀ ਆ ਜਦੋਂ ਅਸੀਂ ਇਹ ਸ਼ੁਰੂ ਕੀਤਾ ਸੀ ਜਿਹੜੇ ਸ਼ਹੀਦੀ ਦਿਵਸ ਭਾਈ ਸੁੱਖਾ ਦੇ ਜਿੰਦਾ ਅਕਤੂਬਰ 9 ਤਰੀਕ ਨੂੰ ਜਦੋਂ ਅਸੀਂ ਅਰਦਾਸ ਕਰਕੇ ਚੱਲ ਪਏ ਸੀ ਸਾਡੀ 5 ਮੇਜਰ ਗੋਲ ਸੀਗੇ 2 ਇੰਟਰਨਲ ਅਤੇ 3 ਐਕਸਟਰਨਲ ਜਿਹੜੀ ਸਾਡੀ 2 ਇੰਟਰਨਲ ਗੋਲਸ ਉਹ ਹੈਗੇ ਨੇ ਕਿ ਇੱਕ ਤਾਂ ਕਈ ਵਾਰੀ ਸਾਨੂੰ ਪਤਾ ਕਿ ਝਗੜੇ ਸੰਸਥਾਵਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਕਈ ਵਾਰੀ ਈਵਨ ਸਾਡੇ ਆਪਸ ਦੇ ਵਿੱਚ ਸਾਡੀ ਇਹ ਗੋਲ ਸੀ ਇਹ ਮਤਲਬ ਇਹਨੂੰ ਥੋੜ੍ਹਾ ਜਿਹਾ ਮਿਟਾਉਣ ਲਈ ਜਿਹੜੀ ਸਾਡੀ ਦੂਜੀ ਗੋਲ ਉਹ ਹੈ ਜਿਹੜੀ ਇੰਟਰਨਲ ਗੋਲ ਉਹ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਖਾਲਸਾ ਪੰਥ ਅਤੇ ਜਿਹੜੇ ਇੱਕ ਨਿਸ਼ਾਨ ਸਾਹਿਬ ਆਪਾਂ ਸਿੱਖੀ ਵੱਲ ਜੁੜੋ ਅਤੇ ਸਾਰੀ ਮਤਲਬ ਜਿਹੜੀ ਸਾਡੀ ਆਵਾਜ਼ ਜਿਹੜੀ ਸਾਡੀ ਇਕੱਠ ਉਹ ਮਤਲਬ ਸਿੱਖੀ ਦੀ ਧਿਆਨ ਅਤੇ ਸਿੱਖੀ ਦੀ ਉਹਦੀ ਅਸੂਲ ਅਤੇ ਸਿਧਾਂਤ 'ਤੇ ਹੋਵੇ ਫਿਰ 3 ਸਾਡੇ ਐਕਚੁਅਲੀ ਐਕਸਟਰਨਲ ਗੋਲ ਸੀਗੇ
ਇੱਕ ਤਾਂ ਜਿਹੜੀ ਪਿਛਲੇ ਸਾਲ ਅਸੈਂਬਲੀ ਮੈਂਬਰ ਜਸਮੀਤ ਕੌਰ ਬੇਂਸ ਨੇ ਇੱਕ ਜੈਨੋਸਾਈਡ ਰੈਜ਼ੋਲੂਸ਼ਨ ਪਾਸ ਕੀਤੀ ਸੀ ਉੱਥੇ ਕੈਲੀਫੋਰਨੀਆ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ। ਅਸੀਂ ਹੁਣ ਚਾਹੁੰਦੇ ਨੇ ਕਿ ਇਹ ਕਾਂਗਰਸ ਲੈਵਲ ਫੈਡਰਲ ਲੈਵਲ 'ਤੇ ਪਾਸ ਹੋਵੇ। ਪਰ ਤੁਸੀਂ ਦੇਖ ਸਕਦੇ ਕਿ ਈਵਨ ਜਿਹੜੀ ਸਾਡੀ ਮੈਂਬਰ ਲਾਈਕ ਜਿਵੇਂ ਜਿਮ ਕਾਸਟਾ ਉਹ ਹਜੇ ਤੱਕ ਇਹ ਚੀਜ਼ 100% ਉਹ ਸਮਝਦੇ ਨਹੀਂ। ਸੋ ਇਹ ਸਾਡੀ ਮਤਲਬ ਸਾਡੀ ਐਕਚੁਅਲੀ ਉਹਨਾਂ ਦੇ ਨਾਲ ਐਜੂਕੇਸ਼ਨ ਸਾਨੂੰ ਹਰ ਤਰ੍ਹਾਂ ਦੇ ਹਰ ਲੈਵਲ 'ਤੇ ਸਾਨੂੰ ਕਰਨਾ ਹੀ ਪੈਣਾ। ਅਗਲੇ ਹਫਤੇ ਸਾਨੂੰ ਨਿਊਜ਼ ਆਇਆ ਕਿ ਅਗਲੇ ਹਫਤੇ ਅਸੀਂ ਇਹ ਰੈਜ਼ੋਲੂਸ਼ਨ ਪਹਿਲੀ ਵਾਰ ਅਮਰੀਕਾ ਦੇ ਵਿੱਚ ਇਹ ਸ਼ੁਰੂ ਹੋਣਾ ਐਜ਼ ਅ ਜੈਨੋਸਾਈਡ ਰੈਜ਼ੋਲੂਸ਼ਨ ਜਿਹੜੇ ਨਸਲ ਖੁਸ਼ੀ ਰੈਕਗਨਾਈਜ਼ ਕਰਦਾ ਕਿ ਸਿੱਖਾਂ ਨੂੰ ਕੀ ਹੋਇਆ 84 ਦੇ ਵਿੱਚ ਐਟ ਦ ਫੈਡਰਲ ਲੈਵਲ। ਹੁਣ ਸਾਡੀ ਫਰਜ਼ ਹੈ ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਫਿਰ ਆਪਾਂ ਉਹਦੇ ਪਿੱਛੇ ਹੋਏ ਕਿਉਂਕਿ ਸਾਨੂੰ ਕਈ ਸਾਲ ਲੱਗਣਾ ਹੀ ਆ, ਸਾਨੂੰ ਇੱਕ ਗੋ ਦੇ ਵਿੱਚ ਨਹੀਂ ਹੋਣਾ। ਪਰ ਹਰ ਇੱਕ ਬੰਦੇ ਜਿਹੜੇ ਇੱਥੇ ਖੜ੍ਹਦੇ ਨੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਆਰ ਯੂ ਵਿਦ ਅਸ ਔਰ ਨਾਟ। ਸੋ ਸਾਡੇ ਵੀ ਕਾਈਂਡ ਆਫ ਇੱਕ ਲਾਈਨ ਬਣ ਜਾਂਦੀ ਹੈ ਇਹਨਾਂ ਦੇ ਨਾਲ। ਜਿਹੜੀ ਸਾਡੀ ਸੈਕੰਡ ਗੋਲ ਸੀ ਅਸੀਂ ਚਾਹੁੰਦੇ ਕਿ ਇੱਕ ਟ੍ਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਪਾਸ ਹੋਵੇ। ਜਿਵੇਂ ਆਬਵੀਅਸਲੀ ਕਾਂਗਰਸਮੈਨ ਖਾਸ ਇੱਕ ਕੋ ਸਪਾਂਸਰ, ਸੋ ਅਸੀਂ ਚਾਹੁੰਦੇ ਕਿ ਫੈਡਰਲ ਲੈਵਲ 'ਤੇ ਹੋਵੇ ਤੇ ਸਟੇਟ ਲੈਵਲ 'ਤੇ ਵਿੱਚ ਵੀ ਹੋਵੇ। ਐਂਡ ਜਿਹੜੀ ਸਾਡੀ ਤੀਸਰਾ ਗੋਲ ਇਹ ਸੀ ਕਿ ਅਸੀਂ ਹਿਊਮਨ ਰਾਈਟਸ, ਨਿਆਂ, ਡਿਗਨਿਟੀ, ਜਸਟਿਸ ਦੇ ਬਾਰੇ ਅਸੀਂ ਆਪਣੀ ਸਟੋਰੀਜ਼ ਅਸੀਂ ਸਾਂਝ ਕਰਨਗੇ। ਅਤੇ ਜਿਹੜੀ ਸਾਡੀ ਹੋਰ ਕਮਿਊਨਿਟੀਜ਼ ਜਿਹੜੀ ਸਾਡੀ ਇੰਡੀਜਨਸ ਕਮਿਊਨਿਟੀਜ਼ ਲਾਈਕ ਫਰਮ ਵਾਹਾਕਾ, ਸਾਡੀ ਮੌਂਗ ਕਮਿਊਨਿਟੀ, ਸਾਡੀ ਆਰਮੀਨੀਅਨਸ ਕਮਿਊਨਿਟੀਜ਼, ਸਾਡੀ ਪੈਲਸਟੀਨੀਅਨ ਕਮਿਊਨਿਟੀਜ਼, ਅਸੀਂ ਉਹਨਾਂ ਦੀ ਸਟੋਰੀਜ਼ ਵੀ ਸੁਣ ਸਕਦੇ, ਅਸੀਂ ਉਹਨਾਂ ਤੋਂ ਵੀ ਹੌਸਲਾ ਮਿਲ ਸਕਦੇ, ਲੈ ਸਕਦੇ, ਈਵਨ ਦੇ ਵੀ ਸਕਦੇ। ਸੋ ਇਹ ਸਾਡੀ ਕਾਈਂਡ ਆਫ 5 ਗੋਲ ਸੀਗੇ। ਅਤੇ ਹੁਣ ਸਿਮਰਨਜੀਤ ਸਿੰਘ ਆ ਕੇ ਤੁਹਾਨੂੰ ਜਿਹੜੀ ਲੌਜਿਸਟਿਕਸ ਦੇ ਬਾਰੇ ਗੱਲਬਾਤ ਕਰੂੰਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਜੀ ਗੁਰਦੁਆਰਾ ਕਮੇਟੀ ਇੱਥੇ ਸਿੰਘ ਸਾਹਿਬਾ ਗੁਰਦੁਆਰਾ ਦਾ ਜੀ, ਸਾਨੂੰ ਇੱਥੇ ਇੰਨਾ ਵਧੀਆ ਦੀਵਾਨ ਸਾਨੂੰ ਲਾਉਣ ਦਿੱਤਾ ਜੀ। ਅਸੀਂ ਪਹਿਲਾਂ ਥੋੜ੍ਹੀ ਜਿਹੀ ਮਾਫੀ ਮੰਗਦੇ ਪਏ, ਸਮਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸਾਨੂੰ ਪਤਾ ਹੈ, ਪਰ ਤੁਸੀਂ ਪਲੀਜ਼ ਪੇਸ਼ੈਂਸ ਰੱਖਿਓ। ਅੱਜ ਦਾ ਪ੍ਰੋਗਰਾਮ ਥੋੜ੍ਹਾ ਜਿਹਾ ਸਪੈਸ਼ਲ ਪ੍ਰੋਗਰਾਮ ਹੈ। ਤੁਸੀਂ ਫਿਰ ਜਿੱਦਾਂ ਤੁਸੀਂ ਨਾਲ ਜੁੜੀਆਂ ਹੁਣ ਜਿੱਦਾਂ ਢਾਡੀ ਹੁਣ ਵੀ ਅਸੀਂ ਹੁਣ ਲੈ ਕੇ ਆਏ ਹਾਂ ਤੁਹਾਡੇ ਲਈ, ਉਹਨਾਂ ਨੂੰ ਤੁਸੀਂ ਜ਼ਰੂਰ ਹੁਣ ਬਹਿ ਕੇ ਜਿੱਦਾਂ ਹੁਣ ਚੰਗੀ ਤਰ੍ਹਾਂ ਸੁਣਨਾ ਆ, ਫਿਰ ਉਹਨਾਂ ਨੂੰ ਵੀ ਵਧੀਆ ਲੱਗਦਾ, ਸਾਨੂੰ ਵੀ ਵਧੀਆ ਲੱਗਦਾ, ਕਿਉਂਕਿ ਅਸੀਂ ਇਹ ਪ੍ਰੋਗਰਾਮ ਬਹੁਤ ਮਿਹਨਤ ਨਾਲ ਬੁੱਕ ਕੀਤਾ ਹੋਇਆ ਹੈ। ਸੋ ਸਾਰਾ ਕੁਛ ਜਿੱਦਾਂ ਹੁਣ ਅਸੀਂ ਜਿਵੇਂ ਅਸੀਂ ਬੁਲਾਰਿਆਂ ਨੂੰ ਹੁਣ ਇੱਦਾਂ ਸੁਣਦੇ ਹਾਂ ਬਹਿ ਕੇ, ਹੁਣ ਆਪਣੇ ਢਾਡੀਆਂ ਨੂੰ ਵੀ ਸਾਰਿਆਂ ਨੇ ਸੁਣਨਾ ਆ। ਪਰ ਉਹ ਹੁਣ ਥੋੜ੍ਹੀ ਜਿਹੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਲਾਈਕ ਆਪਣੀ ਜਿਹੜੀ ਲੌਜਿਸਟਿਕਲ ਇਨਫੋਰਮੇਸ਼ਨ ਜਿਹੜੀ ਹੁੰਦੀ ਆ ਵੀ ਆਪਣੀ ਮਾਰਚ ਬਾਰੇ, ਮਾਰਚ ਕਿਵੇਂ ਚੱਲ ਰਿਹਾ, ਅਤੇ ਮਾਰਚ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਵੀ ਤੁਸੀਂ ਕਿਵੇਂ ਜੁਆਇਨ ਕਰਨਾ, ਕਿੱਥੋਂ ਸ਼ੁਰੂ ਕਰਨਾ, ਸਾਰਾ ਕੁਛ। ਸੋ ਅਸੀਂ ਅਕਤੂਬਰ 9 ਤਰੀਕ ਤੋਂ ਆਪਾਂ ਸ਼ੁਰੂ ਕੀਤੀ ਸੀ ਇਹ ਮਾਰਚ ਬੇਕਰਸਫੀਲਡ ਵਿੱਚ, ਅਤੇ ਹੁਣ ਨਵੰਬਰ 1 ਤਰੀਕ ਨੂੰ ਅਸੀਂ ਜਾ ਕੇ ਇਹ ਮਾਰਚ ਫਿਨਿਸ਼ ਕਰਨੀ ਹੈ ਸੈਕਰਾਮੈਂਟੋ ਵਿੱਚ। ਅਸੀਂ ਹਰੇਕ ਦਿਨ ਐਵਰੀ ਡੇ ਅਸੀਂ ਤੁਰਦੇ ਹਾਂ ਤਕਰੀਬਨ ਔਨ ਐਵਰੇਜ 15-16 ਕਈ ਵਾਰੀ 17 ਮੀਲ ਵੀ, ਅਤੇ ਕਈ ਦਿਨ ਥੋੜ੍ਹੇ ਜਿਹੇ ਘੱਟ ਹੁੰਦੇ, ਕਈ ਦਿਨ ਥੋੜ੍ਹੇ ਜ਼ਿਆਦਾ ਹੁੰਦੇ ਆ। ਸੋ ਜਿਹੜੀ ਸੰਗਤ ਅਜੇ ਤੁਰ ਕੇ ਆਈ ਆ, ਇਹ ਬੇਕਰਸਫੀਲਡ ਤੋਂ ਸੰਗਤ ਸਾਰੀ ਤੁਰ ਕੇ ਆਈ ਆ। ਸੋ ਹੁਣ ਅਸੀਂ ਇਸ ਫਰੈਜ਼ਨੋ ਇਲਾਕੇ ਦੇ ਵਿੱਚ ਇਸ ਮਾਰਚ ਇਹ ਮਾਰਚ ਹੁਣ ਤੁਹਾਡੇ ਇਲਾਕੇ 'ਚ ਆਇਆ, ਤੁਹਾਡੀ ਹੁਣ ਇਹ ਜ਼ਿੰਮੇਵਾਰੀ ਬਣਦੀ ਆ ਵੀ ਤੁਸੀਂ ਵੀ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਆ। ਅਤੇ ਕੱਲ੍ਹ ਨੂੰ ਤੁਸੀਂ ਥੋੜ੍ਹਾ ਜਿਹਾ ਨੋਟ ਕਰਨਾ, ਹੁਣ ਤੁਸੀਂ ਇਹ ਬਹੁਤ ਜ਼ਰੂਰੀ ਆਈਟਮ ਆ ਵੀ ਕੱਲ੍ਹ ਨੂੰ ਅਸੀਂ ਇਸ ਮਾਰਚ ਅਸੀਂ ਸ਼ੁਰੂ ਕਰਨੀ ਆ। ਇੱਕ ਇੱਥੇ ਆਪਣੇ ਸ਼ੀਲਡਸ ਦੇ ਲਾਗੇ ਇੱਕ ਪ੍ਰੋਪਰਟੀ ਆ, ਅਸੀਂ ਉੱਥੋਂ ਮਾਰਚ ਸ਼ੁਰੂ ਕਰਨੀ ਆ। ਉਹ ਪ੍ਰੋਪਰਟੀ ਦਾ ਐਡਰੈਸ ਹੈਗਾ ਜੀ 6338 ਸ਼ੀਲਡਸ ਐਵਨਿਊ। ਜੇ ਤੁਸੀਂ 2 ਮਿੰਟ ਆਪਣੇ ਫੋਨ ਕੱਢਣੇ ਆ, ਫੋਨਾਂ 'ਤੇ ਤੁਸੀਂ ਆਪਣਾ ਸੇਵ ਕਰ ਲਿਓ। ਬਾਹਰ ਜਿੰਨੇ ਵੀ ਸਾਡੇ ਸਾਰੇ ਸੇਵਾਦਾਰ ਬੱਚੇ ਆ ਉਹ ਆਪਣੇ ਉਹ ਤੁਹਾਨੂੰ ਦੱਸ ਸਕਦੇ ਕਿੱਥੋਂ ਸ਼ੁਰੂ ਕਰਨਾ। ਇੱਕ ਵਾਰੀ ਹੋਰ ਤੁਸੀਂ ਸੇਵ ਕਰ ਲਿਓ 6338 ਵੈਸਟ ਸ਼ੀਲਡਸ ਐਵਨਿਊ, ਅਤੇ ਉੱਥੋਂ ਸਾਰਿਆਂ ਨੇ 7 ਵਜੇ ਪਹੁੰਚ ਜਾਣਾ ਆ। 7 ਵਜੇ ਪਹੁੰਚਿਓ। ਅਸੀਂ ਫਿਰ 7:15 ਵਜੇ ਫਿਰ ਅਰਦਾਸ ਕਰਕੇ ਸੰਗਤ ਨੇ ਇਕੱਠੇ ਹੋ ਕੇ ਫਿਰ ਅਸੀਂ ਸਾਰਿਆਂ ਨੇ ਉੱਥੋਂ ਤੁਰ ਪੈਣਾ। ਬਾਕੀ ਜੀ ਤੁਸੀਂ ਫਿਕਰ ਨਾ ਕਰਿਓ, ਜੇ ਤੁਸੀਂ ਗੱਡੀਆਂ 'ਚ ਆਉਣਾ, ਗੱਡੀਆਂ ਕਿੱਥੇ ਰੱਖਣੀਆਂ ਕੋਈ ਗੱਲ ਨਹੀਂ, ਉੱਥੇ ਪਾਰਕਿੰਗ ਲਾਟ ਵੱਡੀ ਆ, ਤੁਸੀਂ ਆਪਣੀ ਗੱਡੀ ਉੱਥੇ ਲਾ ਦੇਣੀ ਆ, ਅਤੇ ਫਿਰ ਤੁਸੀਂ ਨਾਲ ਤੁਰ ਪੈਣਾ ਸਾਡੇ। ਜੇ ਤੁਸੀਂ 1 ਮੀਲ ਤੁਰ ਸਕਦੇ ਹੋ ਤੁਸੀਂ 1 ਮੀਲ ਤੁਰਿਓ, ਜੇ ਤੁਸੀਂ ਸਾਡੇ ਨਾਲ ਸਾਰੇ 15-20 ਮੀਲ ਤੁਰ ਸਕਦੇ ਤੁਸੀਂ ਓਨਾ ਵੀ ਤੁਰ ਲਿਓ। ਜਦੋਂ ਤੁਸੀਂ ਥੱਕ ਜਾਓਗੇ ਤੁਸੀਂ ਵੈਨ ਵਿੱਚ ਬੈਠ ਸਕਦੇ, ਸਾਡੇ ਕੋਲ ਸ਼ਟਲਸ ਆ, ਤੁਸੀਂ ਸ਼ਟਲ ਵਿੱਚ ਬਹਿ ਸਕਦੇ ਆ, ਅਤੇ ਸ਼ਟਲ ਵਿੱਚ ਤੁਸੀਂ ਬਹਿ ਕੇ ਜਦੋਂ 2 ਮੀਲ ਸ਼ਟਲ 'ਚ ਕੱਢ ਲਓ,
ਤੁਰ ਕੇ 2 ਮੀਲ ਕੱਢ ਲਓ, ਸ਼ਟਲ 'ਚ ਬਹਿ ਕੇ ਇੱਦਾਂ। ਜੇ ਕਿਸੇ ਕੋਲ ਕੱਲ੍ਹ ਨੂੰ ਕੋਈ ਜ਼ਰੂਰੀ ਕੋਈ ਪ੍ਰੋਗਰਾਮ ਆ, ਤੁਸੀਂ ਫਿਰ ਵੀ ਆਇਓ, ਜ਼ਰੂਰ ਸਾਨੂੰ ਤੋਰ ਕੇ ਜਾਓ ਘੰਟੇ ਕੁ ਲਈ, 2-3 ਮੀਲ ਲਈ। ਫਿਰ ਅਸੀਂ ਤੁਹਾਨੂੰ ਵਾਪਸ ਅਸੀਂ ਉੱਥੇ ਛੱਡ ਦੂੰਗੇ ਉਸੇ ਪ੍ਰੋਪਰਟੀ 'ਤੇ, ਫਿਰ ਤੁਸੀਂ ਆਪਣੀ ਗੱਡੀ 'ਚ ਬਹਿ ਕੇ ਤੁਸੀਂ ਜਾ ਸਕਦੇ ਘਰੇ ਆਪਣੇ। ਸੋ ਸਾਡਾ ਸਾਰਾ ਕੁਛ ਲੌਜਿਸਟਿਕਲ ਇਨਫੋਰਮੇਸ਼ਨ, ਸਾਰਾ ਕੁਛ ਅਸੀਂ ਆਲਰੇਡੀ ਸਹੂਲਤਾਂ ਸਾਰਾ ਕੁਛ ਅਸੀਂ ਫਿਗਰ ਆਊਟ ਕਰ ਲਿਆ। ਬਸ ਤੁਸੀਂ ਉੱਥੇ ਪਹੁੰਚਣਾ।